मैं तुहाडा हरजाप तो हरेक मंडे 7 बजे तुसीं ते मैं आपस विच गल्लां करांगे साडी कम्यूनिटी दियां, साडे बच्चों दियां, साडे बाहर रहिंदे NRIयां दियां, साडे देश दियां तो जो अजकल दे इशू हैगे सानू अफेक्ट करदे उन्हां दियां। So let's talk with Harjap. Ambition. It wants to change your world. It's inspired so many to become so much more and will push you to be at your best. Feed it and make when you work for you. मैं तुहाडा हरजाप तो हरेक मंडे 7 बजे तुसीं ते मैं आपस विच गल्लां करांगे साडी कम्यूनिटी दियां, साडे बच्चों दियां, साडे बाहर रहिंदे NRIयां दियां, साडे देश दियां तो जो अजकल दे इशू हैगे सानू अफेक्ट करदे उन्हां दियां। So let's talk with Harjap. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵੈਲਕਮ ਟੂ ਦ ਸ਼ੋ। ਜਿੱਦਾਂ ਤੁਹਾਨੂੰ ਪਤਾ ਹੈ ਕਿ ਅੱਜ ਦੇ ਦਿਨ ਆਪਾਂ ਇਮੀਗ੍ਰੇਸ਼ਨ ਦੀ ਗੱਲਾਂ ਕਰੀਏ ਆ, ਆਪਾਂ ਤੁਹਾਨੂੰ ਕੋਈ ਗੈਸਟ ਲੈ ਕੇ ਆਈਦਾ ਜਾਂ ਇੱਦਾਂ ਦੀ ਕੋਈ ਇਨਫੋਰਮੇਸ਼ਨ ਦੇਈਦੀ ਜਿੱਥੋਂ ਤੁਸੀਂ ਕੁਝ ਗਿਆਨ ਮਿਲੇ, ਤੁਹਾਨੂੰ ਨੌਲੇਜ ਮਿਲੇ, ਵਿੱਚ ਨਾਲ ਆਪ ਵੀ ਸਿੱਖੀਦਾ ਕੁਛ, ਨਾਲੇ ਹੋਪਫੁਲੀ ਤੁਹਾਨੂੰ ਵੀ ਸਿਖਾਈਦਾ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਗੈਸਟ ਇੰਟਰੋਡਿਊਸ ਕਰਾਂ। ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣਾ ਆ। 10 ਸਾਲ ਪਹਿਲੇ ਜੀ ਰਾਤ ਦੇ 10-11 ਵਜੇ ਸੀ ਤੇ ਤੁਹਾਨੂੰ ਪਤਾ ਮੈਂ ਫੋਨ ਆਪਣਾ ਕਿੰਨਾ ਕੁ ਚੱਕਦਾ ਕਿਉਂਕਿ ਜ਼ਿਆਦਾ ਲੋਕ ਸਲਾਹਾਂ ਲਈ ਫੋਨ ਕਰਦੇ ਆ, ਪਰ ਇੱਕ ਮੇਰੇ ਮੋਬਾਈਲ ਤੇ ਇੰਟਰਨੈਸ਼ਨਲ ਨੰਬਰ ਆਇਆ, ਉਹਦੇ ਤੇ +1 ਲਿਖਿਆ ਸੀਗਾ ਤੇ ਮੈਂ ਕਿਹਾ ਤਾਂ ਬਾਹਰੋਂ ਲੱਗਦਾ ਜੀ ਕਾਲ ਹੈ, ਵੀ ਇੰਡੀਆ ਵਾਲਾ ਹੈ ਨਹੀਂ, 91 ਵਾਲਾ ਨੰਬਰ ਹੈ ਨਹੀਂ, ਇਹ ਤਾਂ ਕੋਈ ਇੰਪੋਰਟੈਂਟ ਹੋ ਸਕਦਾ ਬੁਸ਼ ਜਾਂ ਕਲਿੰਟਨ ਵਰਗੇ ਸਾਡੇ ਭਾਜੀ ਸਾਨੂੰ ਫੋਨ ਕਰ ਰਹੇ ਆ। ਮੈਂ ਚੱਕ ਲਿਆ ਜੀ 11 ਵਜੇ ਰਾਤ ਨੂੰ। ਔਰ ਔਨ ਅ ਸਾਈਡ ਇਸ਼ੂ ਡਿਵੋਰਸ ਇੱਦਾਂ ਹੀ ਸ਼ੁਰੂ ਹੁੰਦੇ ਜਦੋਂ ਤੁਹਾਨੂੰ 11 ਵਜੇ ਰਾਤ ਨੂੰ ਫੋਨ ਆਉਣ ਲੱਗ ਜਾਂਦੇ ਆ ਨਾ, ਅਤੇ ਡਿਵੋਰਸ ਇੱਦਾਂ ਹੀ ਸ਼ੁਰੂ ਹੁੰਦੇ ਆ। ਬਟ ਉਹ ਵੀ ਉਹਦੇ ਬਾਰੇ ਵੀ ਗੱਲ ਕਰਾਂਗੇ। ਮੈਂ ਜੀ ਫੋਨ ਚੱਕ ਲਿਆ ਅਤੇ ਆਵਾਜ਼ ਆਈ ਜੀ ਬੜੀ ਅਮਰੀਕਨ ਸਟਾਈਲ 'ਚ ਕਿ ਤੁਸੀਂ ਹਰਜਾਪ ਭੰਗਲ ਆ ਜੀ। ਮੈਂ ਕਿਹਾ ਜੀ ਹਰਜਾਪ ਭੰਗਲ। ਕਹਿੰਦਾ ਲੁੱਕ ਆਪਾਂ ਵੀ ਰਨ ਰੇਡੀਓ ਸ਼ੋ, ਆਪਾਂ ਤੁਹਾਨੂੰ ਲਾਈਵ ਲੈਣਾ ਚਾਹੁੰਦੇ ਹਾਂ। ਮੈਂ ਕਿਹਾ ਜੀ ਇਸ ਵੇਲੇ ਤੁਹਾਨੂੰ ਅੱਧੀ ਰਾਤ ਨੂੰ ਚੇਤਾ ਆਇਆ? ਕਹਿੰਦੇ ਨਹੀਂ, ਸਾਡੇ ਤਾਂ 5 ਵਜੇ ਵਾ, ਆਪਾਂ ਤੁਹਾਨੂੰ ਰੇਡੀਓ ਸ਼ੋਅ 'ਤੇ ਲੈਣਾ ਚਾਹੁੰਦੇ। ਮੈਂ ਕਿਹਾ ਤੁਸੀਂ ਹੈ ਕੌਣ ਜੀ? ਕਹਿੰਦੇ ਆਪਾਂ ਵੀ ਵਕੀਲ ਹਾਂ ਅਤੇ ਆਪਾਂ ਰੇਡੀਓ ਸ਼ੋਅ ਕਰਦੇ ਹਾਂ, ਤਾਂ ਆਪਾਂ ਚਾਹੁੰਦੇ ਹਾਂ ਜੇ ਆਪਾਂ ਤੁਹਾਨੂੰ ਦੇਖਿਆ YouTube 'ਤੇ ਅਤੇ ਆਪਾਂ ਚਾਹੁੰਦੇ ਕਿ ਤੁਹਾਡਾ ਇੰਟਰਵਿਊ ਕਰੀਏ। ਮੈਂ ਕਿਹਾ ਚਲੋ। ਉਸ ਤੋਂ ਬਾਅਦ ਜੀ ਆਪਾਂ ਉਹ 2 ਵਿਅਕਤੀ ਮੇਰੇ ਦੋਸਤ ਬਣ ਗਏ। ਉਹ ਕੈਨੇਡਾ ਤੋਂ ਸੀਗੇ, ਕੈਲਗਰੀ ਤੋਂ, ਅਤੇ ਦੋਨੋਂ ਵਕੀਲ ਆ। ਅਤੇ ਅੱਜ ਮੈਂ ਫੇਵਰ ਰਿਟਰਨ ਕਰ ਰਿਹਾ ਕਿ ਅੱਜ ਮੈਂ ਉਹਨਾਂ ਦਾ ਇੰਟਰਵਿਊ ਲਊਂਗਾ ਅਤੇ ਬੜੀ ਦੂਰੋਂ ਸਾਡੇ ਵੀਰ ਚੱਲ ਕੇ ਆਏ ਆ। ਰਾਜ ਸ਼ਰਮਾ ਜੀ QC ਐਂਡ ਐਂਡੀ ਹੈਰ QC, ਦੋਨਾਂ ਨੂੰ ਸਾਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋ। ਹਰਜਾਪ, ਥੈਂਕਸ ਫॉर ਹੈਵਿੰਗ ਅਸ ਤੇ ਸਾਰੇ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵੈਸੇ ਮੈਨੂੰ ਯਾਦ ਨਹੀਂ, ਮੈਨੂੰ ਲੱਗਦਾ ਉਸੇ ਦਿਨ ਤਾਂ ਤੁਹਾਨੂੰ ਨਹੀਂ ਆਪਾਂ ਬੁਲਾਇਆ ਸੀਗਾ ਇੰਟਰਵਿਊ ਵਾਸਤੇ, 1-2 ਦਿਨ ਤੁਹਾਨੂੰ ਨੋਟਿਸ ਦਿੱਤਾ ਸੀਗਾ। ਚਲੋ ਬਹੁਤ ਧੰਨਵਾਦ ਤੁਹਾਡਾ। ਅਤੇ ਮੇਰੇ ਖਿਆਲ ਵਿੱਚ ਤੁਸੀਂ ਸਾਨੂੰ 1-2 ਘੰਟੇ ਦੀ ਨੋਟਿਸ ਦਿੱਤੀ ਸੀਗੀ ਇਹ ਇੰਟਰਵਿਊ ਵਾਸਤੇ। ਹਾਂਜੀ ਹਾਂਜੀ, ਇਹ ਅੱਜੇ ਹੀ ਆਏ ਜੀ ਪਲੇਨ ਤੋਂ ਉਤਰ ਕੇ। ਅਤੇ ਇਹ ਪਹਿਲਾਂ ਦੱਸੋ ਤੁਸੀਂ ਆਏ ਗੱਲ ਨਹੀਂ ਆ, ਤੁਸੀਂ ਤਾਂ QC ਹੈਗੇ ਆ ਕੈਨੇਡਾ ਦੇ, ਤੁਸੀਂ ਇੰਗਲੈਂਡ ਕੀ ਘੁੰਮਦੇ ਫਿਰਦੇ ਆ? ਅਸੀਂ ਇੰਗਲੈਂਡ ਘੁੰਮਦੇ ਹਾਂ ਇਸ ਕਰਕੇ ਕਿ ਕੁਈਨਸ ਕਾਉਂਸਲ, ਹੁਣ ਜਿਹੜਾ QC ਤੁਸੀਂ ਜ਼ਿਕਰ ਕੀਤਾ ਸੀਗਾ, ਅਤੇ QC ਤੁਹਾਨੂੰ ਪਤਾ ਹੁਣ ਆਪਣੀ ਇੱਕੋ ਹੀ ਕੁਈਨ ਹੈਗੀ ਆ, ਇੱਕੋ ਹੀ ਮਹਾਰਾਣੀ ਹੈਗੀ ਆ, ਸੁਖਨਾ ਸੇ ਰੱਬ ਰੱਖੇ। ਹਾਂਜੀ, ਉਹਦਾ ਬਰਥਡੇ ਆਉਣ ਲੱਗਾ। ਅਤੇ ਤੁਹਾਡਾ ਕੁਈਨਸ ਕਾਉਂਸਲ ਇਹ ਪਰੰਪਰਾ ਇੱਥੇ ਵੀ ਹੈਗਾ, ਅਤੇ ਤੁਹਾਡੇ ਹੋਰ ਵੀ ਜਿਹੜੇ ਕਾਮਨਵੈਲਥ ਦੇ ਮੁਲਕ ਦੇ ਵਿੱਚ ਆਸਟ੍ਰੇਲੀਆ ਅਤੇ ਕੈਨੇਡਾ ਦੇ ਵਿੱਚ, ਅਤੇ ਇਹ ਕੁਈਨਸ ਕਾਉਂਸਲ ਦੀ ਡੈਜ਼ਿਗਨੇਸ਼ਨ ਆ। ਅਤੇ ਜਦੋਂ ਐਂਡੀ ਅਤੇ ਮੇਰੀ ਇਹ ਡੈਜ਼ਿਗਨੇਸ਼ਨ ਹੋ ਗਈ, ਫਿਰ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਇੰਗਲੈਂਡ ਹੀ ਚੱਲੀਏ ਅਤੇ ਉੱਥੇ ਜਿਹੜਾ ਆਪਾਂ ਰੇਸ਼ਮ ਦਾ
ਰੋਬ ਹੈਗਾ ਉੱਥੇ ਖਰੀਦੇ ਤੇ ਨਾਲ ਦੇ ਨਾਲ ਸਾਡਾ ਬਹੁਤ ਅਜ਼ੀਜ਼ ਦੋਸਤ ਹਰਜਾ ਭੰਗਲ ਦੇ ਨਾਲ ਆਪਾਂ ਮਿਲੀਏ। ਇਹ ਜੀ ਲੈਣ ਆਏ ਕੱਪੜੇ, ਹੁਣ ਜਿੱਦਾਂ ਸਾਊਥ ਹਾਲ ਨਹੀਂ ਜਾਈਦਾ ਆਪਾਂ ਵਿਆਹ ਤੋਂ ਪਹਿਲਾਂ ਸੂਟ ਲੈਣ ਜਾਂ ਇੰਡੀਆ ਜਾਈਦਾ ਬਰੀ ਲੈਣ ਲੜਕੀਆਂ ਦੀ, ਇਹ ਜੀ ਜਾਂਦੇ ਕੋਟ 'ਚ। ਇਹ ਹੈਗੇ ਹੁਣ QC ਬਣ ਗਏ ਐਂਡ ਬੜੀ ਮਾਣ ਵਾਲੀ ਗੱਲ ਹੈ ਜੀ। ਆਈ ਥਿੰਕ the first Punjabi male QCs in Alberta, Calgary. in Calgary, and also the youngest, I think. Yeah, I think Raj and I 40 ਸਾਲ ਦੇ ਨੇੜੇ ਕੋਈ ਤੇ ਬਾਲੇ ਹੈ ਨਹੀਂ ਜਿਹਨੂੰ QC ਮਿਲਦਾ, ਸੋ ਸਾਨੂੰ ਬਾਅਦ 'ਚ ਪਤਾ ਲੱਗਿਆ। ਤੁਸੀਂ QC ਕਿੱਦਾਂ ਬਣ ਗਏ? ਕਿ ਆਪਾਂ ਦੇਖਦੇ QC ਜਦੋਂ ਫਿਲਮਾਂ 'ਚ ਦੇਖੀਦਾ ਜਾਂ ਸੀਰੀਅਲ 'ਚ ਦੇਖੀਦਾ, ਸਿਆਣੇ ਜਿਹੇ ਹੁੰਦੇ, ਹੰਬੇ ਜਿਹੇ ਹੁੰਦੇ ਆ, ਤੁਸੀਂ ਤਾਂ ਮੁੰਡੂ ਜਿਹੇ ਲੱਗਦੇ ਆ। ਮੈਂ ਵੈਸੇ ਐਂਡੀ ਤੋਂ ਕੁਝ ਸਾਲ ਵੱਡਾ, ਮੈਂ ਤੁਹਾਡੇ ਹਾਨ ਦਾ। ਤੁਸੀਂ ਮੇਰੇ ਹਾਨ ਦੇ 21 ਸਾਲ ਦੇ। 19-20 Raj ਦੀ ਥੋੜੀ ਮੈਂ ਤਾਰੀਫ ਕਰ ਦੇਣਾ। Raj has done a lot of good work. He's a professor at 2 universities. And so immigration ਦੇ ਜਿਹੜੇ ਕੋਈ ਵੀ ਮਾਮਲਾ ਹੈਗੇ, ਜਿਵੇਂ ਤੁਸੀਂ ਮਾਹਰ ਵਕੀਲ ਇੱਥੇ ਹੈਗੇ, ਉਹ ਵੀ ਇੱਥੇ ਕੈਨੇਡਾ ਸਾਡੇ ਰਾਜ ਸ਼ਰਮਾ ਜੀ। Yeah, that's right. That's very good. Yeah. And so it's ਉਹ ਜਿਹੜੇ ਰੋਬ ਤੁਸੀਂ ਲੈਣ ਆਏ ਆ, ਕਿਉਂ ਤੁਸੀਂ ਇਹਨਾਂ ਦਾ ਗੌਨ ਹੁੰਦਾ ਜੀ ਬਰਿਸਟਰਾਂ ਦਾ, QC ਵਾਲਿਆਂ ਦਾ, ਤੇ ਇਹਨਾਂ ਨੇ ਇਹ ਖੁਆਇਸ਼ ਸੀ ਕਿ ਆਪਾਂ ਲੰਡਨੋਂ ਲੈ ਕੇ ਆਉਣਾ ਹੈ ਲੰਡਨੋਂ ਪਟੋਲਾ ਕਹਿੰਦੇ ਕਿ ਨਹੀਂ ਜੀ ਆਪਾਂ ਉਹ ਜਿਹੜਾ ਸਮਾਨ ਲੰਡਨੋਂ ਹੀ ਮਿਲਦਾ, ਇੱਕ ਸਰਟਨ ਜਗ੍ਹਾ ਤੋਂ ਮਿਲਦਾ, ਲੰਡਨ ਚਾਂਸਰੀ ਲੈਣ ਦੇ ਕੋਲ। ਹਾਂਜੀ, ਮੇਰਾ ਖਿਆਲ ਤੁਸੀਂ ਜਾ ਕੇ ਨਾਪ ਨੂਪ ਦੇ ਕੇ ਆਏ। ਹਾਂਜੀ, ਵਿਆਹ ਦਾ ਕੰਮ ਹੀ ਹੋ ਗਿਆ। ਬਿਲਕੁਲ ਇੱਕ ਵਾਰੀ ਕਰਨਾ ਵਿਆਹ ਵਾਂਗੂ, ਰਾਈਟ? ਇੱਕ ਵਾਂਗੂ ਕਰ ਰਹੇ ਤੇ ਸੋ ਵੀ ਡਿਡ ਇਟ ਰਾਈਟ। ਯਾ ਦੈਟਸ ਰਾਈਟ। ਮੈਨੂੰ ਇਹ ਦੱਸੋ, ਲਾਈਕ ਜਦੋਂ ਹੁਣ ਮੈਂ ਤਾਂ ਕਈ ਵਾਰੀ 2-3 ਵਾਰੀ ਕੈਨੇਡਾ ਜਾਇਆ ਤੁਹਾਡੇ ਕੋਲ, ਆਪਾਂ ਉੱਥੇ ਫਿਲਮ ਦੀ ਸ਼ੂਟਿੰਗ ਵੀ ਕੀਤੀ ਸੀ, 3 ਹਫ਼ਤੇ ਰਹੇ ਆ। ਜਦੋਂ ਤੁਸੀਂ ਇੰਗਲੈਂਡ ਆਉਂਦੇ ਆ, when I go to Canada, the thing that strikes me is ਜਗ੍ਹਾ ਕਿੰਨੀ ਤੁਹਾਡੇ ਕੋਲ, ਤੁਹਾਡੇ ਘਰ ਕਿੱਡੇ ਆ, ਕਿੰਨੀ ਤੁਹਾਡੀ ਜ਼ਮੀਨਾਂ ਕਿੰਨੀਆਂ ਖੁੱਲੀਆਂ ਆ, ਬੰਦਾ ਬਿਰਲਾ ਦਿਸਦਾ compared to like London. When you come to London, what's the first thing that strikes you? ਤੁਸੀਂ ਕੀ ਦੇਖਦੇ? ਕਿੰਨਾ ਟਾਈਟ ਹੈ ਕੰਮ ਤੁਹਾਡਾ, ਜਗ੍ਹਾ ਹੈ ਨਹੀਂ ਕੋਈ ਇੱਥੇ। ਇਟਸ ਵੈਰੀ, ਐਵਰੀਥਿੰਗ ਇਜ਼ ਵੈਰੀ ਟਾਈਟ। ਉੱਥੇ ਤੁਹਾਡੀ ਆਬਾਦੀ ਕਿੰਨੀ ਹੈਗੀ ਆ, ਇੱਥੇ ਤੁਸੀਂ ਕੈਨੇਡਾ ਜਾ ਸਕਦੇ ਹੋ ਤੇ ਤੁਹਾਨੂੰ ਜਗ੍ਹਾ ਬਹੁਤ ਹੈਗੀ ਆ, ਆਬਾਦੀ ਵੀ ਬਹੁਤ ਘੱਟ ਹੈਗੀ ਆ। ਪਰ the one thing that strikes me, ਹੁਣ ਜਿਹੜੇ ਤੁਹਾਡੇ ਹਿਸਟਰੀ ਹੈਗੀ ਆ ਇੱਥੇ, ਸਾਡੇ ਕੋਲ ਉਹ ਹੈ ਨਹੀਂ, ਰਾਈਟ? ਜਿਹੜੀ ਹੁਣ we're both ਅਸੀਂ ਹਿਸਟਰੀ ਦੇ ਬਫ ਹੈਗੇ ਆ, ਤੇ ਜਿਹੜੀ ਇੱਥੇ ਹਿਸਟਰੀ ਤੇ ਕਲਚਰ ਹੈਗਾ, ਇਟਸ ਡਿਫਰੈਂਟ ਦੈਨ ਇਟ ਇਜ਼ ਇਨ ਕੈਨੇਡਾ। ਹਾਂਜੀ, ਲਾਈਕ ਜਿਵੇਂ ਆਪਣੇ ਜੋ ਵੀ ਸਾਡਾ ਸੂਬਾ 100 ਸਾਲ ਪੁਰਾਣਾ, ਸਾਡੇ ਬਿਲਡਿੰਗਸ ਜੋ ਵੀ ਹੈਗੇ, ਤੁਹਾਡੇ ਥੋੜ੍ਹਾ ਜਿਹਾ ਆਪਾਂ ਦੇਖ ਚੁੱਕੇ ਹਾਂ, ਰੋਇਲ ਕੋਰਟਸ ਆਫ ਜਸਟਿਸ ਫॉर ਐਗਜ਼ਾਮਪਲ, ਲਾਈਕ ਇਹ ਤਾਂ 100 ਸਾਲ ਪੁਰਾਣੀਆਂ ਹੈਗੀਆਂ। ਇਹ ਤਾਂ ਲੰਡਨ ਵੀ, ਤੁਹਾਡਾ ਸ਼ਹਿਰ ਵੀ 2000 ਸਾਲ। ਜਦੋਂ ਤੁਸੀਂ ਆਏ ਸੀਗੇ, ਤੁਸੀਂ ਥੋੜ੍ਹੇ ਜਿਹੇ ਹੈਰਾਨ ਸੀਗੇ ਘਰ ਦੇਖ ਕੇ, ਤੇ ਤੁਸੀਂ ਮੈਨੂੰ ਕਿਹਾ ਵੀ ਸਾਡੇ ਤਾਂ ਮੋਢੇ ਨਾਲ ਟਕਰਾਉਂਦੇ ਆ। ਸਹੀ ਗੱਲ ਆ, ਤੁਸੀਂ ਦੇਖ ਹੀ ਲਿਆ ਜੇ ਲੰਡਨ 'ਚ ਮੇਰਾ ਖਿਆਲ ਫਿਰ ਕੇ, ਇੱਥੇ ਤਾਂ ਬੰਦਾ ਉੱਤੇ so many people here, ਕਿਉਂਕਿ ਤੁਹਾਡਾ ਪੂਰਾ UK ਅਲਬਰਟਾ ਇੱਕ ਸੂਬਾ ਦੇ ਵਿੱਚ ਫਿੱਟ ਹੋ ਜਾਂਦਾ। ਤੇ ਤੁਹਾਡੇ ਕੋਲ 60-70 ਮਿਲੀਅਨ ਹੋਣਗੇ ਇੱਥੇ, ਤੇ ਅਲਬਰਟਾ ਦੇ ਵਿੱਚ ਜਿੰਨੀ ਜਗ੍ਹਾ, ਇਟਸ ਦ ਸੇਮ ਸਾਈਜ਼ ਐਜ਼ ਦ UK, ਪਰ ਸਾਡੇ 4 ਮਿਲੀਅਨ ਪੀਪਲ। ਸੋ ਜਿੱਥੇ ਤੁਹਾਡੇ 60 ਆ, ਸਾਡੇ 4 ਮਿਲੀਅਨ ਆ। ਤੁਹਾਡੇ ਸਿਰਫ 4 ਮਿਲੀਅਨ, ਮਤਲਬ ਕਿ ਤੁਹਾਡੀ ਕੰਟਰੀ ਖੁੱਲੀ ਪਈ ਹੈ ਹਲੇ, ਖਾਲੀ ਖੁੱਲੀ ਪਈ ਆ। ਜਿਹੜੇ ਕਾਫੀ ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਜਿਹੜੀ ਅਮਰੀਕਨ ਬਾਰਡਰ ਦੇ ਨਾਮ, ਮੈਨੂੰ ਲੱਗਦਾ 300 ਕਿਲੋਮੀਟਰਸ ਹੈਗਾ। 80% of Canada's population lives along 300 kilometers within the US border. Oh, really? Yeah. Okay, so ਜਿਹੜਾ ਉੱਤੇ ਆ ਕੈਨੇਡਾ ਜਗ੍ਹਾ, ਉਹ ਖਾਲੀ ਪਈ ਹੈ? ਬਿਲਕੁਲ ਖਾਲੀ। ਕੋਈ ਗੱਲ ਨਹੀਂ, ਆਪਾਂ ਪੰਜਾਬ ਲੇਬਰ ਸਪਲਾਈ ਕਰਦੇ ਹਾਂ ਕੈਨੇਡਾ ਨੂੰ, ਆਪਾਂ ਭੇਜਦੇ ਬੰਦੇ। Someone asked me, do you know where Punjab is? And he goes, I was having a conversation. He goes, Punjab is that ਜਗ੍ਹਾ ਜਿੱਥੋਂ ਕੈਨੇਡਾ ਨੂੰ ਲੇਬਰ ਸਪਲਾਈ ਕਰਦਾ। ਤੇ ਅਸੀਂ ਜਦੋਂ ਮੈਂ ਕੋਸ਼ਿਸ਼ ਕਰਦਾ ਕਈ ਵਾਰੀ ਕਲਾਇੰਟਸ ਨੂੰ ਸਮਝਾਉਣ ਵਾਸਤੇ ਵੀ ਲਾਈਕ ਤੁਹਾਡਾ ਕੈਲਗਰੀ ਤੇ ਐਡਮਿੰਟਨ 2 ਸ਼ਹਿਰ ਹੈਗੇ ਆ ਜੀ ਅਲਬਰਟਾ ਦੇ ਵਿੱਚ, ਤੇ ਉਹਨਾਂ ਦਾ ਫਾਸਲਾ ਹੈਗਾ 280-290 ਕਿਲੋਮੀਟਰ। ਮੈਂ ਕਿਹਾ ਪੂਰਾ ਪੰਜਾਬ ਕੈਲਗਰੀ ਤੇ ਐਡਮਿੰਟਨ ਦੇ ਵਿੱਚ ਫਿੱਟ ਹੋ ਜਾਂਦਾ। ਇਹ 12,000 ਪਿੰਡ ਜਿਹੜੇ ਵੀ ਹੈਗੇ ਪੰਜਾਬ ਦੇ, ਇਹ ਸਾਰਾ ਕੁਝ ਇੱਕ ਛੋਟਾ ਜਿਹਾ ਹਿੱਸਾ ਅਲਬਰਟਾ ਦੇ ਵਿੱਚ ਫਿੱਟ ਹੋ ਜਾਂਦਾ। Even the UK lengthwise, I think if you went 300 miles from London, you might end up in Scotland. So ਤੁਸੀਂ ਹੋਰ ਦੇਸ਼ ਟੱਪੇ ਨੇ, ਉਹ ਤੁਹਾਡੇ ਲਈ, ਤੁਹਾਡੀ ਮੈਪ ਤੇ ਇਹ ਦੇਖਾਂ ਇੰਨੀ ਕੀ ਜਗ੍ਹਾ ਬੜੀ ਹਿਲਦੀ ਬਿਟਵੀਨ ਕੈਲਗਰੀ, ਸਾਡੇ ਤਾਂ ਅੱਧਾ ਦੇਸ਼ ਮਤਲਬ ਹਿਲ ਜਾਂਦਾ। ਇਟਸ ਕੁਆਇਟ, I was very struck ਕਿ ਉੱਥੇ ਜਗ੍ਹਾ ਬਹੁਤ ਆ। I was ਪਹਿਲੀ ਚੀਜ਼ ਤਾਂ ਮੈਂ ਜਦੋਂ ਦੇਖਿਆ, ਮੈਂ 에ਅਰਪੋਰਟ ਤੇ ਉਤਰਿਆ,
ਤੁਹਾਡੇ ਕੈਲਗਰੀ ਤੇ ਉੱਥੇ ਲਿਖਿਆ ਸੀ ਜੀ ਇਮੀਗ੍ਰੈਂਟਸ ਵੈਲਕਮ ਤੇ ਮੈਂ ਕਿਹਾ ਕੀ ਮੈਂ ਕਿਹਾ ਭੁਲੇਖਾ ਮੈਂ ਕਿਹਾ ਪਹਿਲੀ ਵਾਰੀ ਕਿਤੇ ਇਮੀਗ੍ਰੈਂਟ ਦਾ ਸਵਾਗਤ ਹੋਇਆ ਸਾਡਾ ਦੁਨੀਆ 'ਚ ਨਹੀਂ ਜੀ ਛਿੱਤਰ ਹੀ ਪੈਂਦੇ ਇੱਥੇ ਤਾਂ ਤੁਹਾਨੂੰ ਪਤਾ ਸਾਡੀ ਪ੍ਰੀਤੀ ਭੈਣ ਜੀ ਆਪਾਂ ਹੁਣ ਰਵਾਂਡਾ ਭੇਜਣ ਲੱਗੀ ਸਾਰੇ ਕਈ ਵਾਰੀ ਤਾਂ ਸਾਡੀ ਗੱਲ ਹੋ ਚੁੱਕੀ ਹੈ ਵੀ ਯੂਕੇ ਦਾ ਜਿਹੜਾ ਵੀ ਹਾਲ ਆ ਘੱਟੋ ਘੱਟ 10 ਸਾਲ ਕੈਨੇਡਾ ਤੋਂ ਅੱਗੇ ਆ ਰਾਈਟ ਸੋ ਇਸ ਕਰਕੇ ਕਈ ਵਾਰੀ ਅਸੀਂ ਪੁੱਛਦੇ ਹਾਂ ਜਾਂ ਦੇਖਦੇ ਹਾਂ ਵੀ ਲਾਈਕ ਹੁਣ ਤੁਸੀਂ ਰਵਾਂਡਾ ਭੇਜ ਰਹੇ ਹੋ ਸਾਡੇ ਤੁਹਾਡੇ ਰੈਫਿਊਜੀ ਤੁਸੀਂ ਵੀ ਭੇਜੋਗੇ ਆਈ ਹੋਪ ਨਾਟ ਵੀ ਇਹ ਘੜੀ ਨਾ ਆਵੇ ਕੈਨੇਡਾ ਵਾਸਤੇ ਕਿਉਂਕਿ ਜਿਵੇਂ ਤੁਸੀਂ ਕਿਹਾ ਜਗ੍ਹਾ ਹੈਗੀ ਆ ਐਂਡ ਕੈਨੇਡਾ's ਮੈਂ ਦੇਖਿਆ ਇਜ਼ ਵੈਰੀ ਵੈਲਕਮਿੰਗ ਵੈਰੀ ਫਰੈਂਡਲੀ ਜਦੋਂ ਮੈਂ ਗਿਆ ਸੀ ਕੈਲਗਰੀ ਮੈਂ ਸਾਰੇ ਤਰ੍ਹਾਂ ਦੇ ਲੋਕ ਸੀ ਉੱਥੇ ਹੈ ਨਾ ਇਟਸ ਵੈਰੀ ਲਾਈਕ ਅ ਮਲਟੀ ਕਲਚਰਲ ਐਂਡ ਇਹ ਵੀ ਨਹੀਂ ਕਿ ਸੁਦੇ ਗੋਰੇ ਆ ਜਾਂ ਕੀ ਆ ਜਦੋਂ ਆਪਾਂ ਵੈਨਕੂਵਰ ਟੋਰਾਂਟੋ ਜਾਂਦੇ ਆਪਾਂ ਦੇਖਦੇ ਹਾਂ ਕਿ ਇਹ ਕਿੰਨੇ ਤਰ੍ਹਾਂ ਦੇ ਲੋਕ ਆ ਆਪਾਂ ਥੋੜ੍ਹਾ ਇਤਿਹਾਸ ਵੱਲ ਚੱਲੀਏ ਹੁਣ ਆਪਾਂ ਲੰਡਨ ਦੀ ਗੱਲ ਕਰਦੇ ਹਾਂ ਜਦੋਂ ਸਾਡੇ ਡੈਡਸ ਆਏ ਆ ਇਨ ਦ 1960s 70s ਹੈ ਨਾ ਐਂਡ ਵੈਨ ਅ ਲੋਟ ਆਫ ਮਾਈਗ੍ਰੇਸ਼ਨ ਅਕਰਡ ਆਲਦੋ ਆਪਾਂ 1900 ਤੋਂ ਆ ਰਹੇ ਹਾਂ so it's nearly like 120-30 years since Punjabis have been migrating here. And we're on our, I think, 4th or 5th generation here. But appa jado pehla aaye, then all with the word, no one came with anything. It was a hard work. Foundryan ch kam milda si, factoryan ch kam milda si, and roadan te sadkan te kam milda si. Is that the same sort of story in Canada utthe ਕਿ ਪਹਿਲਾਂ ਲੋਕ ਕਿੱਦਾਂ ਗਏ ਪੰਜਾਬੀ ਤਾਂ ਕਿੱਦਾਂ ਸੈਟਲ ਹੋਏ ਤਾਂ ਹੁਣ ਜਿੱਦਾਂ ਦੇ ਵੱਡੇ ਵੱਡੇ ਘਰ ਆ ਫਾਰਮਸ ਵਗੈਰਾ how did they get to that level? Well, ਰਾਜ ਦੇ ਸਾਡੇ ਜੋ ਦੋਨੋਂ ਫੈਮਿਲੀ ਹੈਗੀ have an interesting story ਕਿ ਸਾਡੇ ਜਿਹੜੇ ਡੈਡ ਹੈਗੇ ਆ ਇਕੱਠਿਆਂ ਨੇ ਕੰਮ ਕੀਤਾ 30 ਸਾਲ right ਛੋਟੀ ਜੀ ਕਮਿਊਨਿਟੀ ਦੇ ਵਿੱਚ BC ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੋਲ ਮਾਈਨ ਦੀ ਕੰਪਨੀ ਸੀ ਕੋਇਲੇ ਦਾ ਮਾਈਨ ਜਿਹੜਾ ਹੁੰਦਾ ਕੋਲ ਦਾ ਜਿਹੜਾ ਮਾਈਨ ਹੁੰਦਾ ਪਰ ਨਾ ਆਈ ਨਹੀਂ ਹੈਗੀ ਜਿਹੜੀ ਅੰਡਰਗਰਾਉਂਡ ਹੁੰਦੀ ਸੀ ਜਿਹੜੀ ਕਾਲਾ ਪੱਥਰ ਜਿਵੇਂ ਅਮਿਤਾਭ ਬੱਚਨ ਤੇ ਪ੍ਰਵੀਨ ਬਾਬੀ ਸ਼ਸ਼ੀ ਕਪੂਰ ਉਵੇਂ ਨਹੀਂ ਇਟਸ ਅ ਸੈਕੰਡ ਬਿਗੇਸਟ ਓਪਨ ਪਿਟ ਮਾਈਨਿੰਗ ਆਪਰੇਸ਼ਨ ਇਨ ਦ ਵਰਲਡ ਤੇ ਸੋ ਜਿੱਥੇ ਅਸੀਂ where we grew up it was a small town ਜਿਵੇਂ 3000 ਬੰਦੇ ਹੋ ਗਏ ਉੱਥੇ ਪਰ ਉੱਥੇ ਸੋਗ ਹੋ ਪੂਰੇ ਟਾਊਨ ਦੇ ਵਿੱਚ ਪਰ ਉੱਥੇ probably ਇੰਨੇ ਤਾਂ ਸਾਡੇ 100 ਸਾਲ ਦੋ ਸੜਕਾਂ 'ਚ ਪਰ ਉਹ ਜਿਹੜੀ ਟਾਊਨ ਸੀਗੀ ਉਹ about 50 ਪੰਜਾਬੀ ਫੈਮਲੀਜ਼ ਉੱਥੇ ਸੀਗੀਆਂ ਸੋ ਸਾਰੇ ਜਿਹੜੇ ਫੈਮਲੀ ਸੀਗੇ ਉਹ ਇਕੱਠੇ ਲਾਈਕ ਇੱਕ ਵੱਡੀ ਫੈਮਲੀ ਵਾਂਗੂ ਸੀਗੇ ਸੋ our parents worked together our dads worked together for 30 years in a coal mine but that's one immigrant sort of story but BC ਦੇ ਵਿੱਚ ਤੁਸੀਂ ਦੇਖੋ lumber mills ਦੇ ਵਿੱਚ ਜਾ ਕੇ there's second third generation but same ਜਿਹੜੀ immigrant success story ਹੈਗੀ ਭਾਵੇਂ ਤੁਸੀਂ UK ਦੇਖ ਲਓ ਭਾਵੇਂ ਤੁਸੀਂ US ਦੇਖ ਲਓ ਭਾਵੇਂ ਕੈਨੇਡਾ ਦੇਖ ਲਓ ਹਰੇਕ ਸੇਮ ਆ ਰਾਈਟ ਮਿਹਨਤੀ ਹੁੰਦੇ ਆ ਐਂਡ ਹਾਰਡ ਵਰਕਿੰਗ ਲੇਬਰ ਵਾਲਾ ਕੰਮ ਸੀ ਮੈਨੂਅਲ ਲੇਬਰ ਵਾਲਾ ਕੰਮ ਉਹਨਾਂ ਨੇ ਕੀਤਾ ਤਾਂ ਕਿ ਅਸੀਂ ਆਫਿਸ ਵਾਲਾ ਕੰਮ ਕਰ ਸਕਦੇ ਹਾਂ yeah basically and I'm still amazed though ਕਿ ਕੈਨੇਡਾ 'ਚ ਇੰਨੀ ਜਗ੍ਹਾ ਆ like and when I go to Canada people say ਨਹੀਂ ਸਰੀ ਜ਼ਰੂਰ ਜਾਓ ਜੀ ਬਹੁਤ ਦੇਸੀ ਏਰੀਆ ਆ ਉਹ ਜਾਂ ਤੁਸੀਂ ਕੈਲਗਰੀ ਜਾਓ ਜੀ ਜਾਂ ਉੱਥੇ ਬਰੈਂਪਟਨ ਜਾਓ ਕਿ ਉਹ ਮਿਸਿਸਵਾਗਾ ਵਗੈਰਾ these ਜਗ੍ਹਾ ਜਾਓ ਜੀ ਬਹੁਤ ਉੱਥੇ ਦੇਸੀ ਏਰੀਆ then when I was actually disappointed because ਮੈਂ ਐਕਸਪੈਕਟ ਕਰਦਾ ਸੀ ਕਿ ਸਾਊਥ ਹਾਲਾਂਗੇ ਰੌਣਕਾਂ ਹੋ ਗਈਆਂ and all that but when I saw that I thought ਹਲੇ you've got a long way to go to match the sort of levels that we have in relation to sort of the amount of Punjabi ਮੈਨੂੰ ਹੁਣ ਇਹ ਨਹੀਂ ਪਤਾ ਕਿ ਸਾਡੀ ਜਗ੍ਹਾ ਛੋਟੀ ਆ it looks like it's ਜ਼ਿਆਦਾ ਪੋਪੂਲਰ ਤੁਹਾਡੇ ਕੋਲ ਜਗ੍ਹਾ ਵੀ ਬਹੁਤ ਹੈ ਮੇਰਾ ਖਿਆਲ ਜੇ ਆਪਾਂ 20 ਮਿਲੀਅਨ ਪੰਜਾਬੀ ਭੇਜ ਦਈਏ ਕੈਨੇਡਾ ਤਾਂ ਵੀ ਤੁਹਾਡਾ ਦੇਸ਼ ਖਾਲੀ ਹੋਊਗਾ ਪਰ ਫਰਕ ਆ ਹਰਜਾਬ ਕਿਉਂਕਿ ਤੁਸੀਂ ਤੁਹਾਡੇ ਇਮੀਗ੍ਰੇਸ਼ਨ ਪਾਲਿਸੀ ਇਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ ਕੈਨੇਡਾ ਦੇ ਵਿੱਚ ਪਿਛਲੇ 50 ਸਾਲ ਤੋਂ ਲੈ ਕੇ ਹੁਣ ਤੱਕ ਅਸੀਂ ਇਮੀਗ੍ਰੈਂਟ ਅਸੀਂ ਚੁਣਦੇ ਹਾਂ ਸਾਡੇ ਕੋਲ ਪੁਆਇੰਟ ਸਿਸਟਮ ਆ ਪੁਆਇੰਟ ਸਿਸਟਮ ਦੇ ਜ਼ਰੀਏ ਮੇਰੇ ਵਾਲਦ ਸਾਹਿਬ ਮੇਰੇ ਪਿਤਾ ਜੀ ਇੱਥੇ ਕੈਨੇਡਾ ਆਏ ਸੀਗੇ ਵੀ ਤੁਹਾਡੇ ਇੰਗਲਿਸ਼ ਮੇਰੇ ਫਾਦਰ ਸਾਹਿਬ ਲੈਕਚਰਰ ਸੀਗੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਟਿਆਲਾ ਦੇ ਵਿੱਚ ਸੋ ਉਹ ਦੇਖਦੇ ਸੀਗੇ ਇੰਗਲਿਸ਼ ਟੈਸਟ ਲੈਂਦੇ ਸੀਗੇ ਵਰਕ ਐਕਸਪੀਰੀਅੰਸ ਓਕੇ ਠੀਕ ਹੈ ਤੁਸੀਂ ਟੀਚਰ ਲੈਕਚਰਰ ਹੈਗੇ ਹੋ ਤੁਹਾਡੀ ਉਮਰ ਦੇਖਦੇ ਸੀਗੇ ਇਹ ਹਿਊਮਨ ਕੈਪੀਟਲ ਪੁਆਇੰਟਸ ਦੇਖਦੇ ਸੀਗੇ ਤੇ ਅਸੀਂ ਉਹਨਾਂ ਨੂੰ ਚੁਣਦੇ ਹਾਂ ਸੋ ਤੁਹਾਡੀ ਇਮੀਗ੍ਰੇਸ਼ਨ ਤੇ ਮੈਨੂੰ ਲੱਗਦਾ ਬ੍ਰੈਗਜ਼ਿਟ ਦਾ ਸ਼ਾਇਦ ਕਾਰਨ ਆ ਵੀ ਤੁਸੀਂ ਆਪਦੇ ਇਮੀਗ੍ਰੈਂਟਸ ਨੂੰ ਨਹੀਂ ਚੁਣ ਸਕਦੇ
ਤੇ Yeah. ਇਹਨੂੰ ਥੋੜ੍ਹਾ ਜਿਹਾ ਇਤਰਾਜ਼ ਹੁੰਦਾ ਹੁਣ US ਦੇ ਵਿੱਚ ਵੀ ਉਹ ਆਪਦੇ ਇਮੀਗ੍ਰੈਂਟਸ ਨੂੰ ਜ਼ਿਆਦਾ ਤੋਂ ਜ਼ਿਆਦਾ ਨਹੀਂ ਚੁਣਦੇ ਕਿਉਂਕਿ ਉਹ ਲੋਕੀ ਉੱਥੇ ਆਉਂਦੇ ਆ ਮੈਕਸੀਕੋ ਤੋਂ ਆਉਂਦੇ ਵਗੈਰਾ ਹਾਂਜੀ ਸੋ ਕੈਨੇਡਾ ਦੇ ਵਿੱਚ ਆਪਾਂ ਚੁਣਦੇ ਆ ਤੇ ਇਸ ਕਰਕੇ ਇਮੀਗ੍ਰੇਸ਼ਨ ਜਾਂ ਇਮੀਗ੍ਰੈਂਟਸ ਨੂੰ ਆਪਾਂ ਠੀਕ ਸਮਝਦੇ ਆ ਵੀ ਸਾਡੀ ਇਕਨੋਮੀ ਵਾਸਤੇ ਆਪਾਂ ਚੁਣਿਆ ਇਹਨਾਂ ਨੂੰ ਆਪਾਂ ਚੁਣਿਆ Yeah. ਇਹਨਾਂ ਨੇ ਅਪਲਾਈ ਕੀਤਾ ਤੇ ਸਹੀ ਢੰਗ ਦੇ ਨਾਲ ਤੇ ਸਿੱਧੇ ਰਾਸਤੇ ਨਾਲ ਆਏ ਆ Yeah. ਤੁਹਾਡੇ ਵਾਸਤੇ ਤੁਸੀਂ ਵੋਟਾਂ ਦੇ ਵਿੱਚ ਲੋਕੀ ਇੱਥੇ ਆ ਰਹੇ ਆ ਹੁਣ ਠੀਕ ਹੈ ਅਟਲਾਂਟਿਕ ਤੇ ਪੈਸੀਫਿਕ ਓਸ਼ਨ ਤਾਂ ਲੋਕੀ ਆਸਾਨੀ ਨਾਲ ਨਹੀਂ ਪਾਰ ਕਰ ਸਕਦੇ ਉਹਦਾ ਹੀ ਡੁੱਬ ਜੂਰਾ ਜਿਵੇਂ ਕ੍ਰਾਂਤੀ ਦੇ ਵਿੱਚ ਮਨੋਜ ਕੁਮਾਰ ਦੇ ਵਿੱਚ ਇੰਨਾ ਆਸਾਨ ਤਾਂ ਨਹੀਂ ਹੈਗਾ ਵੀ ਤੁਸੀਂ ਕੋਈ ਟਾਪੂ ਜਾਂ ਤੁਸੀਂ ਕੋਈ ਜਹਾਜ਼ ਦੇ ਇੱਥੇ ਆ ਸਕਦੇ ਹੋ ਕੈਨੇਡਾ ਇਟਸ ਨਾਟ ਦੈਟ ਈਜ਼ੀ one thing I found ਕਿ ਆਪਣੇ ਜਿੱਦਾਂ ਹੁਣ ਇੱਥੇ ਇਮੀਗ੍ਰੇਸ਼ਨ ਪਾਲਿਸੀ ਆ ਤਕਰੀਬਨ ਆਪਾਂ ਤੁਸੀਂ ਪਹਿਲਾਂ ਵੀ ਕਹਿ ਚੁੱਕੇ ਆ we're about 10 years ahead ਜੋ ਇੱਥੇ ਅੱਜ ਹੋ ਰਿਹਾ ਉਹ ਤੁਹਾਡੇ 10 ਸਾਲਾਂ ਨੂੰ ਹੋਣਾ ਤੇ ਜੋ ਤੁਹਾਡੇ ਹੁਣ ਹੋ ਰਿਹਾ ਉਹ ਸਾਡੇ 10 ਸਾਲ ਪਹਿਲੇ ਹੋ ਚੁੱਕਾ ਹੈ ਐਨ ਐਗਜ਼ਾਮਪਲ ਆਫ ਦੈਟ ਇਜ਼ ਮੈਂ ਅਕਸਰ ਟਿਕਟੌਕ ਤੇ ਜਦੋਂ ਵੀਡੀਓ ਦੇਖਦਾ ਹੁੰਨਾ ਕੁਛ ਆ ਜਾਂਦੀਆਂ ਫੀਡਾਂ ਤੇ ਵੈਸੇ ਤਾਂ ਮੈਂ ਜ਼ਿਆਦਾ ਬੁੜੀਆਂ ਹੀ ਡਾਂਸ ਡੂੰਸ ਹੀ ਕਰਦੀਆਂ ਉਹਦੇ ਉੱਤੇ ਬਟ ਆਈਵ ਸੀਨ that ਹੁਣ ਕਈ ਲੋਕ ਉੱਥੇ ਦੇ ਜਿਹੜੇ ਪੁਰਾਣੇ ਗਏ ਉਹ ਕੈਨੇਡਾ ਵਾਲੇ ਉਹ ਜਿਹੜੇ ਸਟੂਡੈਂਟ ਆ ਨਵੇਂ ਉਹਨਾਂ ਨਾਲ ਬੜੇ ਲੱਗਦੇ ਆ ਔਰ ਕਹਿੰਦੇ ਜੀ ਕਿ ਨਹੀਂ ਇਹਨਾਂ ਨੂੰ ਰਹਿਣਾ ਨਹੀਂ ਆਉਂਦਾ ਇਹਨਾਂ ਨੇ ਗੰਦ ਪਾਇਆ ਫਲਾਨਾ ਤੇ ਮੁਕਰਾ ਐਕਚੁਅਲੀ ਦੈਨ that throws me back to 2010 ਜਦੋਂ ਸਟੂਡੈਂਟ ਇੱਥੇ ਆਉਣ ਲੱਗਾ ਸੀ UK ਦੇ ਵਿੱਚ ਐਂਡ ਐਗਜ਼ੈਕਟਲੀ ਇੱਥੇ ਦੇ ਲੋਕ ਵੀ ਇਦਾਂ ਕਹਿੰਦੇ ਸੀ ਕਿ ਨਹੀਂ ਜੀ ਸਟੂਡੈਂਟ ਬਹੁਤ ਹੋ ਗਏ ਇਹਨਾਂ ਨੇ ਗੰਦ ਪਾਇਆ ਇਹਨਾਂ ਨੇ ਫਲਾਣੇ ਤੇ ਗਲਤ ਕੰਮ ਕਰ ਰਹੇ ਆ ਐਂਡ ਆਈ ਲੁੱਕ ਐਟ ਦੈਟ ਨਾਓ ਇਨ ਕੈਨੇਡਾ ਐਂਡ ਆਈ ਥਿੰਕ ਇਹ ਤਾਂ ਇਤਿਹਾਸ ਇਜ਼ ਰਿਪੀਟਿੰਗ ਇਟਸੈਲਫ ਜਸਟ ਅਕ੍ਰੋਸ ਦ ਵਾਟਰ ਫਰਕ ਇਹ ਹੈ ਵੀ ਜਿਹੜੇ ਵੀ ਸਟੂਡੈਂਟ ਕੈਨੇਡਾ ਆਏ ਆ ਪਿਛਲੇ 10-12 ਸਾਲ ਵਾਸਤੇ ਉਹਨਾਂ ਵਾਸਤੇ ਸਿੱਧਾ ਰਾਹ ਸੀਗਾ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਜਿਹੜਾ ਸ਼ਾਇਦ ਤੁਹਾਡੇ ਵਾਸਤੇ ਨਹੀਂ ਸੀ ਨਹੀਂ ਇੱਥੇ PR ਬਹੁਤ ਘੱਟ ਮਿਲਦੀ ਆ ਪਰ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ 10 ਸਾਲ ਤੁਸੀਂ 10 ਸਾਲ ਲੱਗਿਆ ਤੁਹਾਡੀ ਕਮਿਊਨਿਟੀ 10 ਸਾਲ ਲੱਗਿਆ ਹੁਣ ਐਂਡੀ ਕੈਲਗਰੀ ਦੇ ਸ਼ਾਇਦ ਸਭ ਤੋਂ ਵੱਡਾ ਹੁਣ ਫੈਮਿਲੀ ਲਾਅ ਡਿਵੋਰਸ ਲਾਅ ਹੈਗਾ ਰਾਈਟ ਇਹ 30 ਵਾਰੀ ਕੋਰਟ ਆਫ ਅਪੀਲ ਜਾ ਚੁੱਕਿਆ ਜਿਹੜਾ ਆਪਾਂ ਦੇਖ ਰਹੇ ਹਾਂ ਪਹਿਲਾਂ ਡਿਵੋਰਸ ਘੱਟ ਹੋ ਰਿਹਾ ਸੀਗਾ contested divorces for example in our communities ਇੰਨਾ ਨਹੀਂ ਹੋ ਰਿਹਾ ਸੀਗਾ ਹੁਣ ਹੋ ਰਿਹਾ ਤੇ ਉਹ ਪੈਸੇ ਖਰਚ ਰਿਹਾ ਤੇ ਅਗੇਨ ਜਿਹੜੀ ਗੱਲ ਆਪਾਂ ਸਟਿਗਮਾ ਸੀ ਸ਼ਾਇਦ ਲੋਕੀ ਸ਼ਾਇਦ ਘੱਟ ਡਿਵੋਰਸ ਕਰਦੇ ਆਈ ਡੋਂਟ ਥਿੰਕ ਉਹ ਸਟਿਗਮਾ ਹੈ ਨਹੀਂ ਤੁਹਾਡਾ UK ਦੇ ਵਿੱਚ ਸਟਿਗਮਾ ਹੈਗਾ ਡਿਵੋਰਸ ਦੇ ਉੱਤੇ ਜਾਂ ਭਾਈ ਸਾਡੇ ਕਾਕਾ ਨੇ ਚੌਥੇ ਵਿਆਹ ਕਰਾ ਲਏ ਤੈਨੂੰ ਸਟਿਗਮਾ ਦੀ ਪਈ ਆ ਇੱਥੇ ਹੁਣੀ ਮੈਂ ਕੇਸ ਜਿਹਾ ਕੀਤਾ ਉਹ ਬੰਦਾ ਮੇਰੇ ਖਿਆਲ 75 ਸਾਲਾਂ ਦਾ ਸੀ ਮੈਂ ਕਿਹਾ ਅੰਕਲ ਤੇਰੇ ਹੁਣ ਕੁਛ ਰਹਿ ਕੀ ਗਿਆ ਉਹ ਕਹਿੰਦਾ ਨਹੀਂ ਹੁਣ ਮੈਂ ਵਿਆਹ ਕਰਨਾ ਉਹ 40 ਸਾਲਾਂ ਦੀ ਲੈ ਕੇ ਆਇਆ ਤੇ ਉਹ ਵੀਜ਼ਾ ਵੀ ਲਵਾਤਾ ਮੈਂ ਤੇ ਉਹ ਤਾਂ ਫਿਰ ਵਿਚਾਰਾ ਉਹ ਡਾਕਟਰ ਆ ਮਾਸ਼ਾਅੱਲਾ ਡਾਕਟਰ ਆ ਸੋ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੂੰ ਤਾਂ ਡਾਕਟਰ ਆ ਤੇਰਾ ਤਾਂ ਤੂੰ ਆਪਣਾ ਇਲਾਜ ਆਪੇ ਕਰਨਾ ਨਾ ਠੀਕ ਪਰ ਇਟਸ ਇੰਟਰਸਟਿੰਗ ਤੁਸੀਂ ਕੀ ਗੱਲ ਤੁਸੀਂ ਕਹਿੰਦੇ ਕਿ ਅਸੀਂ ਸੋ ਤੋਂ ਪਿੱਛੇ ਹੈਗੇ ਪਰ ਈਵਨ ਤੁਸੀਂ ਦੇਖੋ ਰਾਜਨੀਤੀ ਤੁਸੀਂ ਦੇਖ ਲਓ ਕੋਈ ਮੁਲਕ ਨਹੀਂ ਹੋਗਾ ਜਿਵੇਂ ਕੈਨੇਡਾ ਹੈ ਜਿਹੜੇ 13 ਆਈ ਥਿੰਕ 15 ਹੋ ਗਏ ਹੁਣ ਆਪਣੇ ਪੰਜਾਬੀ ਪਾਰਲੀਮੈਂਟ ਦੇ ਮੈਂਬਰ you're very ahead in that ਸਾਡੇ ਪੰਜਾਬੀ ਮੇਰਾ ਖਿਆਲ 6-7 ਹੋ ਗਏ MPs but ਤੁਹਾਡੇ ਤਾਂ MP ਬਹੁਤ ਹੈ ਤੁਹਾਡੇ ਕਾਉਂਸਲਰਸ ਤਾਂ ਆਮ ਹੀ ਆ ਹੁਣ ਤੁਸੀਂ ਦੇਖ ਲਓ ਕੈਲਗਰੀ ਤੇ ਐਡਮਿੰਟਨ ਦੋਨੋਂ ਪੰਜਾਬੀ ਮੇਅਰ ਆ ਓਕੇ ਹੁਣ big cities ਅਮਰਜੀਤ ਸੋਹੀ ਐਡਮਿੰਟਨ ਵਾਸਤੇ ਤੇ ਮਿਲੀਅਨ ਪਲੱਸ ਉੱਥੇ ਤੇ ਜੋਤੀ ਗਾਂਡਕ 1.3 ਮਿਲੀਅਨ ਦੋਨੋਂ ਸਿੱਖ ਆ ਤੇ both mayors of the biggest cities in Alberta. That's amazing. And Alberta isn't even that Punjabified compared to BC. It's third probably, right? BC to Ontario. BC to Ontario. Yeah. So करीब 3 लाख बंदे शायद BC ਦੇ ਹੋਣਗੇ शायद 2 ਲੱਖ 3 ਲੱਖ Ontario ਦੇ ਹੋਣਗੇ so maybe ਅੱਧਾ let's say 5 ਲੱਖ ਪੰਜਾਬੀ ਹੋਣਗੇ ਕੈਨੇਡਾ ਦੇ ਵਿੱਚ ਤੇ ਤੁਹਾਡੇ 5 ਲੱਖ ਤਾਂ ਆਸਾਨੀ ਦਾ ਇੱਕ ਹਿੱਸਾ ਜੋ ਤੁਸੀਂ ਲੰਡਨ ਵਿੱਚ ਮਿਲ ਜੂਗਾ ਜੋ ਤੁਸੀਂ ਨੂੰ ਡਰਾਈਵ ਕਰਕੇ ਅਸੀਂ 5000 ਨੇ ਉਹ ਦੇਖੋ but the other thing I am ਮੈਂ ਤੁਹਾਨੂੰ ਸਾਊਥ ਹਾਲ ਦੀ ਗੇੜੀ ਇਸ ਤੋਂ ਬਾਅਦ ਤੁਹਾਨੂੰ ਲੈ ਕੇ ਜਾਊਂਗਾ and I'll be surprised because ਜਦੋਂ ਮੈਂ ਕੈਨੇਡਾ ਆਇਆ ਸੀ and me and Raj had this conversation I said ਤੁਹਾਡੇ ਕੱਚੇ ਕਿੰਨੇ ਕੁ ਰਹਿੰਦੇ ਇੱਥੇ and he was like what's ਕੱਚੇ and I'm like oh people who don't have a visa and he goes what and I said ਸਾਡੇ ਤਾਂ ਕੱਚੇ ਬਹੁਤ ਹੈ ਸਾਡੇ ਤਾਂ ਕੱਚੇ ਇੱਥੇ we have 1.5 million people living illegally here I can guarantee and say at least 3 lakh of those people must be Indian ਤੇ ਅੰਦਾਜ਼ੇ ਨਾਲ ਸਾਡਾ ਪੂਰਾ ਕੱਚੇ ਸ਼ਾਇਦ 35000 40000 ਪੂਰੇ ਕੈਨੇਡਾ ਚ ਹਾਂਜੀ ਐਨੇ ਤਾਂ ਕੱਲੇ ਪੁਰਾਣੇ ਸਾਊਥ ਹਾਲ ਸੁਣੇ ਆ
I can tell you in my entire life when practicing law, I've never met one ਜਿਹੜਾ ਕਹਿੰਦਾ ਮੈਨੂੰ ਮੈਂ ਕੱਚਾ ਇੱਥੇ ਆਇਆ। ਤੂੰ ਕਦੇ ਕੱਚਾ ਬੰਦਾ ਦੇਖਿਆ ਨਾ, I don't know about you. ਉਠਾ ਲਾ ਵੀਰ ਤੂੰ ਫਿਰ ਕਹਿੰਦਾ ਕਰ yeah ਅੱਜ ਇਹਨਾਂ ਨੂੰ ਦਿਖਾ ਕੇ ਆਉਣਾ ਮੈਂ ਕੈਨੇਡੀਅਨਸ ਨੂੰ ਇਹਨਾਂ ਨੂੰ ਕੱਚੇ ਬੰਦੇ ਦਿਖਾ ਕੇ ਆਉਣਾ। ਨਹੀਂ ਮੈਨੂੰ ਫਿਰ ਵੀ ਹੁਣ ਵੀ ਤੁਹਾਡਾ ਯਾਦ ਹੈ ਤੁਸੀਂ ਕਹਿ ਰਹੇ ਆ ਵੀ ਯੂਕੇ ਦੇ ਵਿੱਚ ਕੱਚਾ ਪਲੱਸ ਬੱਚਾ ਕੱਚਾ ਫਿਰ ਵੀ ਕੱਚਾ। ਹੁਣ ਕੈਨੇਡਾ ਦੇ ਵਿੱਚ ਜੇ ਤੁਸੀਂ ਕੱਚੇ ਹੋ ਤੇ ਤੁਹਾਡਾ ਬੱਚਾ ਹੁੰਦਾ, ਬੱਚਾ ਤਾਂ ਕੈਨੇਡੀਅਨ ਸਿਟੀਜ਼ਨ ਹੈਗਾ ਹੀ। ਤੁਹਾਡਾ ਬੱਚਾ ਜੰਮਦਾ ਕੈਨੇਡੀਅਨ ਹੈ, ਤੁਹਾਡੇ ਉਹਦੇ ਮਾਪੇ ਕੱਚੇ ਆ 100%। ਸਾਡੇ ਨਹੀਂ, ਜੋ ਮਰਜੀ ਉਹਨਾਂ ਦਾ ਸਟੇਟਸ ਹੋਵੇ ਉਹ ਬੱਚਾ ਕੈਨੇਡੀਅਨ ਹੈ। ਸੋ ਆਪਾਂ ਜੇ ਦੋ ਸਟੂਡੈਂਟ ਆਉਂਦੇ ਆ ਆਊਟ ਆਫ ਸਟੇਟਸ ਹੋ ਜਾਂਦੇ ਆ, ਨੋ ਸਟੂਡੈਂਟ ਹੋਣ ਆਰ ਸਟੇਟਸ ਹੋਣ ਵਰਕ ਪਰਮਿਟ ਹੋਣ ਅਸਾਈਲਮ ਹੋਣ doesn't matter, ਜੋ ਮਰਜੀ ਬੱਚਾ ਜਿਹੜਾ ਧਰਤੀ ਤੇ ਜੰਮ ਜਾਵੇ ਕੈਨੇਡਾ ਚ ਉਹ ਕੈਨੇਡੀਅਨ ਪਾਸਪੋਰਟ ਲੈ ਕੇ ਜਾਂਦਾ 100%। ਉਹਦਾ ਧੰਨ ਭਾਗ ਫਿਰ ਉਹਦੇ, ਤਾਂ ਹੀ ਤਾਂ ਫਿਰ ਲੋਕ ਆ ਕੇ ਪਹਿਲਾ ਕੰਮ ਤਾਂ ਆਹੀ ਕਰਦੇ ਹੋਣੇ, ਕੋਰਸ ਦੁਆਲੇ ਘੱਟੇ ਹੁੰਦੇ ਹੋਣੇ, ਇੱਕੋ ਹੀ ਕੋਰਸ ਚੱਲਦਾ ਹੋਵੇ। ਬਟ that's amazing because here the child that's born takes on the nationality of his parents, and if one of them isn't British or one of them isn't Pakka, or say both of them are Kutche, then the child is also stateless, and it's also that doesn't have any national. Latin that's just solely by birth of the soil. ਜੇ ਤੁਸੀਂ ਸਪਾਂਸਰ ਕਰਦੇ ਆ ਕਿਸੇ ਨੂੰ, let's say ਤੁਸੀਂ ਜਾ ਕੇ ਲੁਧਿਆਣੇ ਜਾ ਕੇ ਵਿਆਹ ਕੀਤਾ, ਤੁਸੀਂ ਕੈਨੇਡੀਅਨ ਹੈਗੇ, ਤੁਸੀਂ ਉਹਨਾਂ ਨੂੰ ਸਪਾਂਸਰ ਕੀਤਾ, ਜਦੋਂ ਤੁਸੀਂ ਸਪਾਂਸਰ ਕਰਦੇ ਆ ਤੁਸੀਂ ਅੰਡਰਟੇਕਿੰਗ ਭਰਦੇ ਆ ਕਿ ਮੈਂ 3 ਸਾਲ ਇਹਨਾਂ ਦੇ ਲੁੱਕ ਆਫਟਰ ਕਰੂੰਗਾ। ਲੈਟਸ ਸੇ ਉਹ ਜਿਹੜੀ ਤੁਹਾਡੀ ਵੋਟੀ ਹੈਗੀ ਆ ਉਹ 에ਅਰਪੋਰਟ ਤੇ ਭੱਜ ਜਾਵੇ, ਤੁਹਾਨੂੰ 3 ਸਾਲ ਉਹਨੂੰ ਸਪਾਊਸਲ ਸਪੋਰਟ ਪੇ ਕਰਨੇ ਪੈਂਦਾ। ਕੀ ਕਿਉਂ? ਕਿਉਂਕਿ ਤੁਸੀਂ ਵੋਟੀ ਭੱਜ ਗਈ ਉਹਨੂੰ ਕਾਹਦਾ, ਕਿਉਂਕਿ ਤੁਸੀਂ ਅੰਡਰਟੇਕਿੰਗ ਸੌ ਖਾਦੀ ਆ। ਪਰ ਤੁਸੀਂ ਵੀ 5 ਸਾਲ ਦੀ ਤੁਹਾਡੇ ਵੀ ਸਾਡੇ ਇੱਥੇ ਪਹਿਲਾਂ ਹੁੰਦਾ ਸੀ ਕਿ ਸਪਾਊਸ ਵੀਜ਼ਾ ਜਿਹੜਾ ਸੀ ਉਹ ਹੁੰਦਾ ਸੀ 1 ਸਾਲ ਦਾ, ਪਰ ਉਹਦੇ 'ਚ ਫਿਰ ਲੋਕ ਪੱਕੇ ਹੋ ਕੇ ਛੱਡਣ ਲੱਗ ਪਏ ਸੀ। ਸੋ ਇਹਨਾਂ ਨੇ ਫਿਰ ਕੀਤਾ 2 ਸਾਲ ਦਾ, ਫਿਰ ਹੁਣ 5 ਸਾਲ ਤੇ ਆ ਗਿਆ in 2 hits of 2.5 years। ਪਰ ਮੇਰਾ ਖਿਆਲ in yours is it PR on arrival? It's PR. It used to be conditional PR ਕਿ ਸਾਨੂੰ 2 ਸਾਲ ਦੀ conditional permanent residency, but it was changed back recently. ਜਦੋਂ ਟਰੂਡੋ ਆ ਗਿਆ, ਜਸਟਿਨ ਭਾਜੀ ਨੇ ਚੇਂਜ ਕਰਤਾ। ਉਦੋਂ ਪਹਿਲਾਂ 2 ਸਾਲ ਹੁੰਦੇ ਸੀ, ਤੁਹਾਨੂੰ ਇਕੱਠੇ ਰਹਿਣਾ ਪੈਂਦਾ ਸੀ ਜੇ ਤੁਸੀਂ 2 ਸਾਲ ਤੋਂ ਘੱਟ ਰਹਿੰਦੇ ਸੀਗੇ। ਸੋ ਇਹਦਾ ਮਤਲਬ ਮੈਂ ਜੇ ਕੈਨੇਡਾ ਕੋਈ, ਮੈਂ ਇੰਡੀਆ 'ਚ ਹਾਂ, ਮੈਨੂੰ ਕੋਈ ਕੈਨੇਡਾ ਵਾਲੀ ਵਿਆਹ ਕੇ ਆਉਂਦੀ ਹੈ ਨਾ, ਮੈਂ ਕੈਨੇਡਾ ਤੇ ਪੈਰ ਰੱਖਦੇ ਧਰਤੀ ਤੇ ਮੈਂ PR ਹੋਏ ਨਾ, ਮੈਂ 30 ਦਿਨ ਭਾਵੇਂ ਛੱਡ ਦਵਾਂ ਆਪਣੀ ਵੋਟੀ ਨੂੰ, ਔਰ ਏਦਾਂ ਹੁੰਦਾ ਵੀ ਹੈ। ਚਲੋ ਹੁਣ ਆਪਾਂ ਏਦਾਂ ਕਰਦੇ ਹਾਂ, ਆਪਾਂ PR ਹੋ ਕੇ ਵੋਟੀਆਂ ਨੂੰ ਛੱਡ ਕੇ ਆਉਣੇ ਆ, ਤਾਂ ਆਪਾਂ ਮਿਲਦੇ ਬ੍ਰੇਕ ਤੋਂ ਬਾਅਦ। Ambition. It wants to change your world. It's inspired so many to become so much more and will push you to be at your best. Feed it and make when you work for you and show life that you want to move things forward. Ready? Set your ambition free with the Open University. Alice thought she'd save some money on a smart exercise bike. Thankfully, she didn't penny pinch on her broadband because she knows that BT's Superfast Fibre gives her a £20 money-back speed guarantee, super strong Wi-Fi with the Which Best Buy Smart Hub, and Norton security included with every broadband package. At $28.99 a month, she knows it's worth every penny. Join BT today. At Glasses Direct, try the glasses you like at home for free. Get your glassesdirect.co.uk. Every generation knows how to help the next generation survive. Their knowledge and love is vital. We are the first generation to know that we're destroying our planet and could be the last that can save it. Become a WWF member. Help protect our planet for the next generation. Call 0800 038 0912. Text generations to 82727 or search WWF. Join us. For your free brochure, call 0800 999 7999. Rise, recline, relax with Oak Tree Mobility. Heard about GoDaddy domain names?
go to GoDaddy to buy a dream domain name from 99p. With GoDaddy. This is Kath. She's a real WW member. Kath knows for weight loss that lasts, you need a plan that's all about you, what you love and what you don't. Because food science shows when your plan is built for you, it's so much easier to stick to, so you can keep on living your life. Get your unique plan today at www.com and love how good healthy feels. Start today. Did you know you could save £483 when you compare credit cards with Experian? At Experian, we compare over 80 credit cards from top-notch providers including Barclaycard, Capital One and Santander to help find you the best offer. We'll help find you a money-saving deal that's right for you in no time at all. See if you could save £483 when you compare credit cards with Experian. Because we love our dogs, we should reward them with delicious food to help them thrive. Bella & Duke has worked with vets to develop a range that's 100% natural. First, you tell us about your dog online. Then we'll recommend a food, all made from at least 80% fresh raw meat with added berries and vegetables. Finally, it's delivered frozen to your door. It's not just our natural raw food that's good for your dog. When you subscribe, you also have 24/7 access to our vet helpline, offering you free expert advice when you need it. Show your dog just how much you love them. Visit bellandduke.com/TV and receive up to 50% off your first box. Bella and Duke. There's no medicals and no irritating sales calls. Dead happy. Life insurance redesigned. ਮੈਂ ਤੁਹਾਡਾ ਹਰਜਾਬ ਤੇ ਹਰੇਕ ਮੰਡੇ 7 ਵਜੇ ਤੁਸੀਂ ਤੇ ਮੈਂ ਆਪਸ ਵਿੱਚ ਗੱਲਾਂ ਕਰਾਂਗੇ ਸਾਡੀ ਕਮਿਊਨਿਟੀ ਦੀਆਂ ਸਾਡੇ ਬੱਚਿਆਂ ਦੀਆਂ ਸਾਡੇ ਬਾਹਰ ਰਹਿੰਦੇ NRIਆਂ ਦੀਆਂ ਸਾਡੇ ਦੇਸ਼ ਦੀਆਂ ਤੇ ਜੋ ਅੱਜ ਕੱਲ੍ਹ ਦੇ ਇਸ਼ੂ ਹੈਗੇ ਸਾਨੂੰ ਅਫੈਕਟ ਕਰਦੇ ਉਹਨਾਂ ਦੀਆਂ So let's talk with Harjab. ਸਾਰਿਆਂ ਨੂੰ ਸਵਾਗਤ ਹੈ ਵੈਲਕਮ ਬੈਕ ਟੂ ਸ਼ੋ ਗੱਲ ਸਾਡੀ ਹੋ ਰਹੀ ਹੈ ਜੀ ਦੋ ਸਾਡੇ ਕੈਨੇਡੀਅਨ QCs ਨਾਲ ਰਾਜ ਸ਼ਰਮਾ ਐਂਡੀ ਹੇਅਰ ਜੋ ਕਿ 4-5 ਦਿਨ ਲਈ ਆਏ ਹੈਗੇ ਆਪਾਂ ਕੈਨੇਡਾ ਦੀ ਗੱਲਾਂ ਕਰਦੇ ਕੈਨੇਡਾ ਦੀ ਇਮੀਗ੍ਰੇਸ਼ਨ ਦੀਆਂ ਕੈਨੇਡਾ ਦੀ ਡਿਵੋਰਸ ਸਿਸਟਮ ਦੀਆਂ ਤੇ ਥੋੜੇ ਚਾਨਣਾ ਪਾਉਂਦੇ ਆ ਇੱਥੇ ਵੀ ਬਹੁਤ ਸਾਡੇ ਜੀ ਚਾਹਵਾਨ ਹੈਗੇ ਆ ਜੋ ਕੈਨੇਡਾ ਜਾਣਾ ਚਾਹੁੰਦੇ ਆ ਅਕਸਰ ਪੁੱਛਦੇ ਰਹਿੰਦੇ ਭਾਈ ਕੈਨੇਡਾ ਜਾਣਾ ਸੀ 4 ਰਿਫਿਊਜ਼ਲਾਂ ਲੱਗੀਆਂ ਫਿਰ ਮੈਂ ਕਿਹਾ ਇੰਗਲੈਂਡ ਚੱਲ ਜਾਣਾ ਐਂਡ ਜਿਹੜਾ ਤਾਂ ਕੈਨੇਡਾ ਦਾ ਨਹੀਂ ਲੱਗਦਾ ਉਹ ਫਿਰ ਇੰਗਲੈਂਡ ਆਉਂਦੇ ਸਟੂਡੈਂਟਸ ਜੋ ਹੈਗੇ ਆ ਐਂਡ ਵੀ ਗੈਟ ਅ ਲੋਟ ਆਫ ਪੀਪਲ ਜਿਹੜੇ ਇੱਥੇ ਪੱਕੇ ਵੀ ਆ who want to come to Canada and ਅਕਸਰ ਪੁੱਛਦੇ ਰਹਿੰਦੇ ਯਾਰ ਆਪ ਕਿਉਂਕਿ ਇੱਕ ਥੋੜੀ ਮਿਸਕਨਸੈਪਸ਼ਨ ਰਹਿੰਦੀ ਆ ਆਪਣੇ ਬੰਦਿਆਂ ਨੂੰ ਕਿ ਇੱਕ ਵਾਰੀ ਜੇ ਸਾਨੂੰ ਕੋਈ ਤਕੜੀ ਕੰਟਰੀ ਦਾ ਪਾਸਪੋਰਟ ਮਿਲ ਗਿਆ ਨਾ ਆਪਾਂ ਸਾਰੇ ਪੈਸੇ ਫਿਰ ਸਕਦੇ ਹਾਂ ਸਾਰੇ ਮੁਲਕਾਂ 'ਚ ਰਹਿ ਸਕਦੇ ਹਾਂ ਸਾਨੂੰ ਵੀਜ਼ਾ ਦੀ ਲੋੜ ਹੀ ਨਹੀਂ ਰਹਿ ਲਓ ਜੀ 4-5 ਸਾਲ ਪਰ ਐਕਚੁਅਲੀ ਜਦੋਂ ਮੈਂ ਦੱਸਦਾ ਨਾ ਕਿ ਤੁਹਾਨੂੰ ਵੀ ਜੇ ਆਪਾਂ ਕੈਨੇਡਾ ਜਾਣਾ ਤੁਹਾਨੂੰ ਵੀ ਉਹੀ ਸਕੀਮਸ ਤੋਂ ਜਾਣਾ ਪੈਂਦਾ ਐਜ਼ ਅ ਇੰਡੀਅਨ ਸਿਟੀਜ਼ਨ ਵੁੱਡ ਸਾਡੇ ਤਾਂ ਪਾਸਪੋਰਟ ਦੀ ਕੋਈ ਵੈਲਿਊ ਨਹੀਂ ਹੈ ਸਾਡਾ ਬ੍ਰਿਟਿਸ਼ ਹੁੰਦਾ ਕੀ ਫਾਇਦਾ ਹਾਂ ਥੋੜ੍ਹਾ ਜਿਹਾ ਸੌਖਾ ਜੇ ਤੁਹਾਡੇ ਕੋਲ ਬ੍ਰਿਟਿਸ਼ ਪਾਸਪੋਰਟ ਹੈ ਤੁਹਾਨੂੰ ਵਰਕ ਪਰਮਿਟ ਸੌਖਾ ਮਿਲ ਜੂਗਾ ਮਿਲ ਜਾਂਦਾ ਤੇ ਫਿਰ ਵਰਕ ਪਰਮਿਟ ਦੇ ਜ਼ਰੀਏ ਫਿਰ ਸ਼ਾਇਦ PR ਤੇ ਕਾਫੀ UK ਨੈਸ਼ਨਲਸ ਦਾ ਹੁਣ ਮੈਂ PR ਮੈਂ ਕਰ ਚੁੱਕਿਆ ਪਰ ਆਮ ਤੌਰ ਤੇ ਫਿਰ ਵਰਕ ਪਰਮਿਟ ਤੇ ਕੋਈ ਨਾ ਕੋਈ ਰਈਸ ਚਾਚਾ ਮਾਮਾ ਤਾਇਆ ਸ਼ਾਇਦ ਕੰਮ ਆ ਜੂਗਾ ਜੌਬ ਆਫਰ ਮਿਲ ਜੂਗੀ ਵਰਕ ਪਰਮਿਟ ਆ ਜੂਗਾ ਫਿਰ ਵਰਕ ਪਰਮਿਟ ਤੋਂ ਬਾਅਦ ਕੋਈ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਵਰਕ ਪਰਮਿਟ EMPLOYER ਸਪਾਂਸਰ ਹੁੰਦੀ ਹੈ ਹਾਂਜੀ ਸੋ EMPLOYER ਹੀ ਕਢਾ ਕੇ ਦਿੰਦਾ ਵਰਕ ਪਰਮਿਟ ਕਈ ਵਾਰੀ UK ਜਿਹੜੇ ਸਿਟੀਜ਼ਨਸ ਹੈਗੇ ਜਿਹੜੇ ਉਹਨਾਂ ਦੀ ਉਮਰ 30 ਸਾਲ ਤੋਂ ਘੱਟ ਆ ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲ ਸਕਦਾ ਉਹਨੂੰ ਕਹਿੰਦੇ ਆ ਇੰਟਰਨੈਸ਼ਨਲ ਵਰਕਿੰਗ ਹੌਲੀਡੇ ਪ੍ਰੋਗਰਾਮ ਵਰਕਿੰਗ ਹੌਲੀਡੇ ਹਾਂਜੀ ਉਹਦੇ ਨਾਲ ਵੀ ਫਿਰ PNP ਦਾ ਕੋਈ ਮੈਨੂੰ ਲੱਗਦਾ ਤੁਸੀਂ 30 ਸਾਲ ਤੋਂ ਥੋੜੇ ਜਿਹੇ ਹਾਂ ਮੇਰਾ ਤਾਂ ਗੱਲ ਨਹੀਂ ਬਣਨੀ ਮੈਂ ਤਾਂ ਤੂੰ ਹੀ ਸਪਾਂਸਰ ਕਰੂੰਗਾ is that what they call LMA LIMA ਦਾ ਕੁਝ ਮੈਂ ਕੰਚ ਕੋਈ ਕਹੀ ਜਾਂਦੇ ਹੁੰਦੇ ਕਿ ਆ ਕੇ ਭਾਈ LMIA ਮੈਂ ਮੰਗਾ ਲਵਾਂ ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ ਉਹ ਇਸ ਮੈਂ ਕਹਾਂ ਕਿ ਤੂੰ ਮੰਗਾ ਲਵਾਂ ਹਾਂਜੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਓਕੇ LMIA ਇਹਦਾ ਮਤਲਬ ਆ ਵੀ ਤੁਸੀਂ ਕੋਸ਼ਿਸ਼ ਕੀਤੀ EMPLOYER ਨੇ ਕੋਸ਼ਿਸ਼ ਕੀਤਾ ਜਿਹੜਾ ਇੱਥੋਂ ਦਾ PR ਜਾਂ ਸਿਟੀਜ਼ਨ ਨਾਗਰਿਕ ਹੈਗਾ ਉਹ ਕੋਸ਼ਿਸ਼ ਕੀਤਾ ਤੁਸੀਂ ਉਹ ਜਿਹੜੇ ਵੀ ਤਨਖਾਹ ਜੋ ਵੀ ਹੈਗਾ ਉਹ ਸਹੀ ਆ ਸੋ ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹ ਜੌਬ ਆਫਰ ਜੈਨੂਇਨ ਹੈਗੀ ਹੈ ਕਿ ਨਹੀਂ ਸਟੂਡੈਂਟ ਦੇ PR ਹੋਣ ਲਈ ਕਿੰਨੇ ਰੂਟ ਹੈ ਉੱਥੇ ਕਿੰਨੀ ਆਸਾਨੀ ਆ ਸਟੂਡੈਂਟ ਬਹੁਤ ਆਸਾਨ ਆ
ਜੇ ਤੁਸੀਂ ਪੜ੍ਹਦੇ ਹੋ, ਜੇ ਤੁਸੀਂ ਫੁੱਲ ਟਾਈਮ ਪੜ੍ਹਾਈ ਤੁਸੀਂ ਪੂਰਾ ਕਰਦੇ ਹੋ, ਤੁਹਾਨੂੰ ਓਪਨ ਵਰਕ ਪਰਮਿਟ ਮਿਲ ਜੂਗਾ। ਜੇ ਤੁਹਾਡੇ ਕੋਲ 1 ਸਾਲ ਐਕਸਪੀਰੀਅੰਸ ਹੈਗਾ, ਤੁਸੀਂ ਐਕਸਪ੍ਰੈਸ ਐਂਟਰੀ ਇਸਤੇਮਾਲ ਕਰ ਸਕਦੇ ਹੋ, ਤੁਸੀਂ ਪ੍ਰੋਵਿੰਸ਼ੀਅਲ ਨਾਮਨੀ ਪ੍ਰੋਗਰਾਮ ਕਰ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਜਿਹੜੇ ਵੀ ਮੇਰੇ ਕਲਾਇੰਟਸ ਹੈਗੇ ਆ ਜਿਹੜੇ ਉਹ ਨਹੀਂ ਪੜ੍ਹ ਸਕਦੇ, ਖਾਸ ਕਰਕੇ ਪੰਜਾਬੀ ਮੁੰਡੇ, ਜਿਹੜੇ ਕੁੜੀਆਂ ਹੈਗੀਆਂ ਉਹ ਤਾਂ ਵਧੀਆ ਉਹ ਪੜ੍ਹਾਈ ਪੂਰਾ ਕਰ ਲੈਂਦੇ ਆਮ ਤੌਰ 'ਤੇ, ਪਰ ਜਿਹੜੇ ਪੰਜਾਬੀ ਮੁੰਡੇ ਸਾਡੇ ਹੈਗੇ ਉਹ ਕਈ ਵਾਰੀ ਡਿਸਟਰੈਕਸ਼ਨ ਸ਼ਾਇਦ ਹੈਗੀ ਉਹਨਾਂ ਦੀ ਜ਼ਿੰਦਗੀ, ਪੜ੍ਹਨ ਨਹੀਂ ਆਏ, ਉਹ ਹੈ ਉਹ ਕੰਮ ਵੀ ਕਰਦੇ ਆ ਤੇ ਹਮਦਰਦੀ ਵੀ ਆਉਂਦੀ ਆ, ਸ਼ਾਇਦ ਉਹਨਾਂ ਦੀ ਕੋਈ ਜ਼ਰੂਰਤਾਂ ਹੈਗੀਆਂ ਵਾਪਸ ਪਿੰਡ, ਤੇ ਉਹ ਕੰਮ ਜ਼ਿਆਦਾ ਕਰਦੇ, ਉਹ 20 ਘੰਟੇ ਕੰਮ ਕਰ ਸਕਦੇ ਆ ਤੇ 20 ਘੰਟੇ ਤੋਂ ਜ਼ਿਆਦਾ ਕੰਮ ਕਰਦੇ ਤੇ ਪੈਸੇ ਤੇ ਜੇ ਤੁਸੀਂ ਹਾਂਜੀ ਤੇ ਜੇ ਤੁਸੀਂ 40 ਘੰਟੇ ਕੰਮ ਕਰਦੇ ਹੋ ਫਿਰ ਤੁਸੀਂ ਕਿੰਨਾ ਪੜ੍ਹਾਈ ਕਰ ਸਕਦੇ ਹੋ। ਆਲਸੋ ਮੈਂ ਇੱਕ ਗੱਲ ਆ ਪੁੱਛਣਾ ਚਾਹੁੰਦਾ ਸੀ ਕਿ ਮਤਲਬ ਜੇ ਸਟੂਡੈਂਟ ਕੈਨੇਡਾ ਪਹੁੰਚ ਜਾਂਦਾ, so there's very little chance of him getting out of status ਜਾਂ ਕੱਚੇ ਰਹਿਣ ਨੂੰ ਜਾਂ ਇੱਦਾਂ, there's no, ਇੱਥੇ ਆਮ ਗੱਲ ਆ, ਸਟੂਡੈਂਟ ਆਉਂਦਾ ਕਾਲਜ ਜਾਂਦਾ ਨਹੀਂ, ਕੱਚਾ ਹੋ ਜਾਂਦਾ and then he has to go down and have kids and ਕੁਝ ਸਾਲਾਂ ਬਾਅਦ ਫਿਰ ਨਿਆਣੇ ਪੱਕੇ ਹੁੰਦੇ ਆ। ਜੇ ਤੁਸੀਂ ਪੜ੍ਹ ਸਕਦੇ ਹੋ, ਜੇ ਤੁਸੀਂ ਪੜ੍ਹ ਸਕਦੇ ਹੋ 1 ਸਾਲ ਦਾ ਪੜ੍ਹਾਈ ਦਾ ਮਤਲਬ ਹੈ 1 ਸਾਲ ਦਾ ਓਪਨ ਵਰਕ ਪਰਮਿਟ। ਓਕੇ, ਜੇ ਤੁਸੀਂ 2 ਸਾਲ ਦੀ ਪੜ੍ਹਾਈ ਕਰਦੇ ਹੋ ਤੁਹਾਨੂੰ 3 ਸਾਲ ਦੀ ਓਪਨ ਵਰਕ ਪਰਮਿਟ ਮਿਲਦਾ। ਜੇ ਤੁਸੀਂ 4 ਸਾਲ ਦੀ ਪੜ੍ਹਾਈ ਕਰਦੇ ਹੋ ਤੁਹਾਨੂੰ 3 ਸਾਲ ਦੀ ਵਰਕ ਪਰਮਿਟ ਮਿਲਦਾ। ਤਾਂ ਉਹ ਵਰਕ ਪਰਮਿਟ ਵਿੱਚ ਤੁਸੀਂ PR ਫਾਈਲ ਕਰ ਸਕਦੇ ਹੋ। ਹਾਂਜੀ ਬਿਲਕੁਲ। ਓਕੇ, ਐਂਡੀ ਉੱਥੇ ਫੈਮਿਲੀ ਲਾਅ ਦਾ ਕੀ ਹਿਸਾਬ ਕਿਤਾਬ ਹੈ? ਮਤਲਬ ਕਿ ਉੱਥੇ ਡਿਵੋਰਸ ਦਾ ਕੀ ਆ ਸਿਸਟਮ? ਸਾਡੇ ਇੱਥੇ ਹੁਣੀ 1 ਮਹੀਨਾ ਪਹਿਲਾਂ ਨੋ ਫਾਲਟ ਡਿਵੋਰਸ ਚੱਲਦਾ, ਮਤਲਬ ਜੇ ਤੁਸੀਂ ਰਜ਼ਾਮੰਦੀ ਨਾਲ ਡਿਵੋਰਸ ਲੈ ਸਕਦੇ ਆ, ਸਹਿਮਤੀ ਨਾਲ। ਸੋ ਉੱਥੇ ਤੁਹਾਡੇ ਕੀ ਸਿਸਟਮ ਹੈ ਡਿਵੋਰਸ ਦਾ, ਤੇ ਡਿਵੋਰਸ ਕਿੱਦਾਂ ਪੰਜਾਬੀ ਕਮਿਊਨਿਟੀ 'ਚ ਹਾਈ ਆ ਰੇਟ ਜਾਂ ਹੱਲੇ ਘੱਟ ਆ ਜਾਂ ਕੀ ਆ? ਸੋ ਜਿਹੜਾ ਹੁਣ ਤੁਹਾਡਾ ਨੋ ਫਾਲਟ ਹੋਣਾ ਆ ਸਾਡਾ 1985 ਦੇ ਵਿੱਚ ਆਇਆ ਸੀਗਾ, ਜਿਹੜਾ ਹੁਣ ਆਪਣਾ ਜਸਟਿਨ ਟਰੂਡੋ ਹੈਗਾ ਉਹਦੇ ਪਿਓ ਨੇ ਲੈ ਕੇ ਆਇਆ ਸੀਗਾ, ਪੀਅਰ ਟਰੂਡੋ। ਸੋ ਜਿਹੜਾ ਨੋ ਫਾਲਟ ਡਿਵੋਰਸ ਹੈਗਾ ਹੁਣ ਕੈਨੇਡਾ ਵਿੱਚ ਤੁਹਾਨੂੰ ਡਿਵੋਰਸ 3 ਵੇਜ਼ ਮਿਲ ਸਕਦਾ। ਜੇ ਤੁਸੀਂ 1 ਸਾਲ ਅਲੱਗ ਰਹੇ ਆ, ਜੇ ਤੁਹਾਡੇ ਮੈਰਿਜ ਦੇ ਵਿੱਚ ਕੋਈ ਅਡਲਟਰੀ ਹੋਈ, ਜਿਵੇਂ ਕਿਸੇ ਨੇ ਚੀਟਿੰਗ ਕੀਤੀ ਹੋਵੇ, ਮਤਲਬ ਕਿਸੇ ਹੋਰ ਨਾਲ ਇੰਜੋਏ ਕੀਤਾ ਅਦਰ ਦੈਨ ਯੋਰ ਹਸਬੈਂਡ, ਜਿਵੇਂ ਆਪਣੇ ਮੁਸਲਮਾਨ ਭਰਾ ਕਹਿੰਦੇ ਸੀ ਨਾ। ਤੇ ਦੂਜਾ ਹੈਗਾ ਜੇ ਕੋਈ ਤੁਹਾਡੇ ਫਿਜ਼ੀਕਲ ਜਾਂ ਮੈਂਟਲ ਅਬਿਊਜ਼ ਹੋਇਆ, ਉਹਦੇ ਵਿੱਚ ਤੁਸੀਂ ਡਿਵੋਰਸ ਕੁਇਕਲੀ ਲੈ ਸਕਦੇ ਜੇ ਤੁਸੀਂ ਉਹ ਚੀਜ਼ਾਂ ਨੂੰ ਪ੍ਰੂਵ ਕਰ ਸਕਦੇ ਹੋ। ਬਾਕੀ ਤਾਂ ਸਾਲ ਲੱਗ ਜਾਂਦਾ ਯੂਜੂਅਲੀ, ਸਾਲ ਲੱਗ ਜਾਂਦਾ ਡਿਵੋਰਸ। ਯਾ ਯੂਜੂਅਲੀ ਸਮਟਾਈਮਸ ਓਵਰ ਦੈਟ। ਇਜ਼ ਡਿਵੋਰਸ ਕਾਮਨ ਇਨ ਪੰਜਾਬੀ ਜ਼ਿਆਦਾ? more and more ਹੁਣ ਆਪਣੇ ਜ਼ਿਆਦਾ ਹੋਈ ਜਾਂਦਾ। ਯਾ ਆਪਣੇ ਕਮਿਊਨਿਟੀ 'ਚ ਇਹ ਪ੍ਰੋਬਲਮ ਹੈਗੀ ਆ ਕਿ ਯਾ ਮੇਰੀ ਮੋਰਗੇਜ ਪੇ ਹੋ ਜਾਂਦੀ ਆ, ਪਰ ਜਿਹੜੇ ਆਪਣੀ ਕਮਿਊਨਿਟੀ 'ਚ ਪ੍ਰੋਬਲਮ ਇਹ ਹੈਗੀ ਆ ਕਿ ਜਿਹੜੀ ਜਿੱਦ ਹੈਗੀ ਆ, ਰਾਈਟ। ਜਦੋਂ ਤੁਸੀਂ ਗੋਰਿਆਂ ਨਾਲ ਡੀਲ ਕਰਦੇ ਉਹਨਾਂ ਨੇ ਬਸ ਓਕੇ ਸਾਡੀ ਮੈਰਿਜ ਖਤਮ ਹੈਗੀ ਆ, ਨਿਆਣੇ ਦੋ ਹੈਗੇ ਆ, ਤੂੰ ਖੁਸ਼ ਰਹਿ ਆਪਾਂ ਖੁਸ਼, ਪ੍ਰਾਪਰਟੀ ਡਿਵਾਈਡ ਕਰੀਏ, ਕਿੰਨੇ ਪੈਸੇ ਆਪਾਂ ਨੂੰ ਨਿਆਣਿਆਂ ਲਈ ਦੇਣੇ। ਪਰ ਆਪਣੇ ਵਿੱਚ ਹੈਗਾ ਇਹ ਕਿ ਹੇਅਰ ਸਾਹਿਬ ਅਸੀਂ ਤੈਨੂੰ $1,00,000 ਦੇ ਰਹੇ ਹਾਂ ਪਰ ਉਹਨੂੰ ਦੀਵਾਨੀ ਨਹੀਂ ਦੇਣੀ, ਉਹਨੂੰ ਪੈਣੀ ਨਹੀਂ ਦੇਣੀ, ਰਾਈਟ। ਇਹੀ ਆਪਣੀ ਕਮਿਊਨਿਟੀ ਉਹਨੂੰ ਨਿਆਣਿਆਂ ਨੂੰ ਨਹੀਂ ਮਿਲਣ ਦੇਣਾ। ਤੇ ਮੈਨੂੰ ਲੱਗਦਾ ਉਹ ਕੈਨੇਡਾ ਦੀ ਨਹੀਂ ਪ੍ਰੋਬਲਮ ਹੈਗੀ, US ਦੀ ਪ੍ਰੋਬਲਮ, ਉਹ ਆਪਣਿਆਂ ਦੀ ਪ੍ਰੋਬਲਮ ਹੈਗੀ ਆ। ਇਟਸ ਅ ਬਿਗ ਪ੍ਰੋਬਲਮ। ਇਟਸ ਜਸਟ ਆਪਣੀ ਜਿਹੜੀ ਕਲਚਰਲ ਸੇਵਿੰਗ ਫੇਸ ਹੈਗੀ ਆ, ਰਾਈਟ, ਕਿ ਜੇ ਆਪਾਂ ਨੈਗੋਸ਼ੀਏਟ ਕਰਕੇ ਸੈਟਲਮੈਂਟ ਕੀਤੀ ਆ, ਫਿਰ ਆਪਾਂ ਲੱਗਦੇ ਜੇ ਆਪਾਂ ਹਾਰ ਗਏ ਤੇ ਆਪਾਂ ਹਾਰ ਨਹੀਂ ਸਕਦੇ। ਐਕਚੁਅਲੀ ਜੋੜੀ ਤਾਂ ਵਧੀਆ ਹੈ ਕਿ ਇਹ ਵਿਆਹ ਕਰਾਉਂਦਾ ਤਾਂ ਉਹਨਾਂ ਨੂੰ ਲਿਆਉਂਦਾ ਆ, ਤਾਂ ਇਹ ਤਾਂ ਛੱਡ ਛੜੀਆ ਕਰਾਉਣ ਤੂੰ ਆ, ਇਹ ਤਾਂ ਰਾਮਬਲ ਡਰਾਮ ਹੋ ਗਿਆ। Actually, like ਇੱਕ ਰਸਤਾ, ਇੱਕ ਚੋਰ ਇੱਕ ਸਿਪਾਹੀ। Actually, ਜਿਹੜਾ entire time ਅਸੀਂ ਹੁਣ ਪ੍ਰੈਕਟਿਸ ਕਰਦੇ, ਇੱਕ ਵਾਰੀ ਸਾਡੀ ਨਹੀਂ ਤੁਹਾਡੀ ਆਮੋ ਸਾਹਮਣੇ ਵੀ ਟੱਕਰ ਹੋਈ ਹੈ? ਇੱਕ ਵਾਰੀ ਤੇ ਮੈਂ ਕਹਿੰਦਾ ਹੁੰਦਾ ਤੁਸੀਂ ਕੋਰਟ 'ਚ ਇੱਕ ਦੂਜੇ ਦੇ ਅਗੇਂਸਟ ਸੀਗੇ? one time। ਤੇ ਮੈਂ ਕਹਿੰਦਾ ਹੁੰਦਾ ਕਿ ਮਹਾਭਾਰਤ ਜੇ ਤੁਸੀਂ ਉਹਦਾ ਐਨਾਲੋਜੀ ਲਾਓ, ਮੈਂ ਆਪਣੇ ਕਾਰਨ ਸੀਗਾ ਤੇ ਮੈਂ ਅਭਿਮਨਿਊ ਨੂੰ ਇੱਕ ਵਾਰੀ ਮਾਰਤਾ ਸੀਗਾ ਤੇ ਫਿਰ ਇਹਨੇ ਬ੍ਰਹਮਾਸਤਰ ਲੈ ਕੇ ਮੇਰੇ ਕਲਾਇੰਟ ਨੂੰ ਡਿਪੋਰਟ ਹੀ ਕਰਾਤਾ। ਸੋ ਇਹ ਕੀ ਸੀਗਾ ਕਿ ਅਸੀਂ ਕੋਰਟ ਨੂੰ ਗਏ ਸੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇਹ ਐਪਲੀਕੇਸ਼ਨ ਤੂੰ ਹਾਰ ਜਾ, ਕਿਉਂਕਿ ਮੈਂ ਫੈਮਿਲੀ ਲਾ ਮੈਂ ਨਹੀਂ ਕਰਦਾ। ਮੈਂ ਕਿਹਾ ਮੈਂ ਕੀ ਲੋੜ ਆ ਤੈਨੂੰ ਕਰਨ ਦੀ? ਇਹਨੇ ਫਿਰ ਵੀ ਕਿਹਾ ਨਹੀਂ ਮੈਂ ਕਰਨਾ ਹੀ ਕਰਨਾ। ਮੈਂ ਨਹੀਂ ਉਹਨੇ ਦੱਸਿਆ ਨਹੀਂ ਮੈਨੂੰ ਉਦੋਂ। ਸੋ ਜਿਹੜੀ ਐਪਲੀਕੇਸ਼ਨ ਹੋਈ ਫਿਰ ਇਹ ਹਾਰ ਗਿਆ। ਮੈਂ ਕਿਹਾ ਮੈਂ ਤੈਨੂੰ ਦੱਸਿਆ ਸੀਗਾ ਕਿ ਤੂੰ ਹਾਰ ਜਾਣਾ। ਕਹਿੰਦਾ ਕੋਈ ਨਹੀਂ ਤੂੰ ਕਹਿੰਦਾ ਤੂੰ ਬੈਟਲ ਜਿੱਤ ਗਿਆ, ਉਹ ਯੁੱਧ ਤਾਂ ਮੈਂ ਹੀ ਜਿੱਤੂੰਗਾ। ਫਿਰ ਬਾਕੀ 2-3 ਮਹੀਨੇ ਬਾਅਦ ਇਹਨੇ ਮੈਨੂੰ ਫੋਨ ਆਇਆ ਤੇ ਕਹਿੰਦਾ ਇਹ ਸੋ ਦਾ ਤੈਨੂੰ ਫੋਨ ਕਦੇ ਆਇਆ? ਮੈਂ ਕਿਹਾ ਨੋ, ਮੈਂ ਕਿਹਾ ਆਇਆ ਨਹੀਂ। ਕਹਿੰਦਾ ਕਿਆ? ਕਿਉਂਕਿ ਉਹ ਇੰਡੀਆ ਬੈਠਾ, ਡਿਪੋਰਟੇਸ਼ਨ ਉਹਦੀ ਹੋ ਗਈ। So you know that number +91 which is calling you? That's him. Yeah. So that's the only time ever we've been in ਇੱਕ ਵਾਰੀ ਮੈਂ ਫੈਮਿਲੀ ਲਾ ਦੇ ਮੈਦਾਨ ਦੇ ਵਿੱਚ ਮੈਂ ਉਤਰਿਆ ਸੀ ਇੱਕ ਵਾਰੀ ਤੇ
ਛੋਟੇ ਵੀਰ ਤੋਂ ਮੈਂ ਹਾਰ ਗਿਆ ਸੀ ਪਰ ਮੈਨੂੰ ਪਤਾ ਸੀ ਕਿ ਮੈਂ ਹਾਰੂੰਗਾ ਕਿਉਂਕਿ ਮੈਨੂੰ ਕੁਝ ਨਹੀਂ ਪਤਾ ਸੀ ਬਟ ਮੈਨੂੰ ਪਤਾ ਸੀ ਮੈਨੂੰ ਕੇਸ ਬਣਾਉਣਾ ਸੀ ਮੈਨੂੰ ਸਬੂਤ ਦੀ ਬੁਨਿਆਦ ਬਣਾਉਣੀ ਸੀ ਇਹਦੀ ਡੀਪੋਰਟੇਸ਼ਨ ਵਾਸਤੇ ਤੇ ਜੋ ਕੁਛ ਆਪਾਂ ਗੱਲ ਕਰ ਰਹੇ ਸੀ ਕੋਰਟ ਕਚਹਿਰੀ ਦੇ ਵਿੱਚ ਉਹੀ ਮੈਂ CBSA ਕੈਨੇਡਾ ਉਹੀ ਮੈਂ ਭੇਜੀ ਜਾਂਦਾ ਸੀ। It was interesting ਕਿਉਂਕਿ ਜਦੋਂ 2 ਸਾਲ ਦੀ ਕੰਡੀਸ਼ਨਲ PR ਹੁੰਦੀ ਸੀ ਕੀ ਕਰਦੇ ਹੁੰਦੇ ਸੀ ਜਿਨ੍ਹਾਂ ਨੂੰ ਪਤਾ ਸੀ ਕਿ ਮੈਂ ਜਾਣਾ ਹੀ ਜਾਣਾ ਰਾਈਟ ਉਹ ਆ ਕੇ ਆਪਦੇ ਡਾਕਟਰ ਕੋਲੇ ਚਲ ਜਾਂਦੇ ਸੀ ਹੁਣ ਲੇਡੀਜ਼ ਕਾਫੀ ਰਾਈਟ ਕਹਿੰਦੇ ਕਿ ਮੇਰੇ ਘਰੇ ਅਬਿਊਜ਼ ਹੋ ਜਾਂਦਾ ਕਿ ਮੈਨੂੰ ਡਿਪਰੈਸ਼ਨ ਦੀ ਮੈਡੀਕੇਸ਼ਨ ਚਾਹੀਦੀ ਆ ਚਾਹੀਦੀ ਹੈ ਰਾਈਟ ਕਿਉਂਕਿ ਉਹ ਜਦੋਂ ਕਾਨੂੰਨ ਸੀਗਾ ਉਹਦੇ ਵਿੱਚ ਇੱਕ ਕੱਟ ਆਊਟ ਸੀਗਾ ਕਿ ਤੁਸੀਂ ਕਹਿ ਸਕਦੇ ਸੀ ਕਿ ਜੇ ਮੈਨੂੰ ਘਰੇ ਡੋਮੈਸਟਿਕ ਵਾਇਲੈਂਸ ਵੀ ਹੈਵ ਦੈਟ ਹੇਅਰ ਯਾ ਪਰ ਉਹਨਾਂ ਨੇ ਪੂਰਾ ਕੇਸ ਸਜਾ ਕੇ ਰਾਈਟ ਫੇਰ ਕੋਰਟ ਦੇ ਵਿੱਚ ਜਾਣਾ ਕਿ ਆ ਦੇਖ ਹਸਬੈਂਡ ਨੂੰ ਪਤਾ ਵੀ ਨਹੀਂ ਸੀਗਾ ਕਿ ਡਾਕਟਰ ਕੋਲੇ ਜਾਂਦੇ ਆ ਜਾਂ ਇਹ ਹੁੰਦਾ ਬਿਕਾਜ਼ they had a plan in place right and so that's what we're seeing a lot more is ਥੋੜਾ ਜਿਹਾ ਫਰਕ ਇਹ ਸੀਗਾ ਵੀ ਐਂਡੀ ਦਾ ਕਲਾਇੰਟ ਸੀਗਾ ਮੁੰਡਾ ਸੀਗਾ ਸੋ ਉਹ ਕਹਿ ਰਹੇ ਸੀ ਕਿ ਵੀ ਮੈਨੂੰ ਮੇਰੇ ਉੱਤੇ ਜ਼ਿਆਦਤੀ ਹੋ ਰਹੀ ਸੀ which is not it's not as credible it's not as common as and it's like so we have that system here to protect people from domestic violence. Unfortunately, it happens. And Hajemi Sadi communities is a big issue. Not as much as it perhaps was back in the day, but there's other forms of abuse, mental abuse, financial control, which is all a form of abuse. But we have the problem we have, and ਕਿਸੇ ਨੂੰ ਇਹ ਗੱਲ ਬੁਰੀ ਵੀ ਲੱਗੂਗੀ ਪਰ ਆਪਣੀ ਕਮਿਊਨਿਟੀ ਵਿੱਚ ਜਿਹੜੇ ਉਹ ਐਲੀਗੇਸ਼ਨ ਹੁੰਦੇ ਅਬਿਊਜ਼ ਤੇ ਆਪਾਂ ਇੱਕ ਤਲਵਾਰ ਵਾਂਗੂ ਯੂਜ਼ ਕਰਦੇ ਹਾਂ ਰਾਈਟ or in the court process like you know in English we would say use it as a sword instead of a shield right to gain an advantage ਇਹੀ ਫਰਕ ਹੈਗਾ ਆਪਣੀ ਕਮਿਊਨਿਟੀ ਦੇ ਵਿੱਚ and I'm not saying it doesn't happen ਕਿ ਗੋਰਿਆਂ ਤੇ ਦੂਜੇ ਕਮਿਊਨਿਟੀ but ਮੈਂ ਕਹਿ ਸਕਦਾ in my experience ਕਿ ਆਪਣੀ ਕਮਿਊਨਿਟੀ ਜ਼ਿਆਦਾ ਸਕੀਮਾਂ ਕਰਦੀਆਂ ਇਹ ਜੀਆਂ to try to get ahead in family law litigation but you know Harjap like ਮੇਰੇ ਖਿਆਲ ਵਿੱਚ ਜਿਹੜਾ marriage fraud the allegations ਵੀ ਇਹ ਸਿਰਫ ਵਿਆਹ ਕੀਤਾ ਇੱਥੇ ਆਉਣ ਵਾਸਤੇ which is common we get that a lot here ਇਹ common ਹੈਗਾ ਪਰ ਸਾਡਾ ਵੀ ਥੋੜਾ ਜਿਹਾ ਕਸੂਰ ਆ ਤੁਸੀਂ ਜਾਣਦੇ ਹੋ ਇੰਡੀਆ 10 ਸਾਲ ਬਾਅਦ ਤੁਸੀਂ ਕੈਨੇਡਾ ਰਹੇ ਹੋ ਤੁਸੀਂ ਕੰਮ ਕਰ ਰਹੇ ਹੋ ਤੁਸੀਂ ਮਿਹਨਤ ਕਰ ਰਹੇ ਹੋ 10 ਸਾਲ ਬਾਅਦ ਤੁਸੀਂ ਇੰਡੀਆ ਜਾ ਰਹੇ ਹੋ ਉਹ ਮੁਲਕ ਨਹੀਂ ਰਿਹਾ ਜਿਹੜਾ ਤੁਸੀਂ ਛੱਡਿਆ ਤੇ ਤੁਸੀਂ ਉਹ ਕੁੜੀ ਨੂੰ ਮਿਲਦੇ ਹੋ ਮਈ 2-3 ਤਰੀਕ ਦੇ ਉੱਤੇ ਤੇ ਵਿਆਹ ਰੱਖ ਦਿੰਦੇ ਸਾਥ ਰੋਕਾ ਹੋ ਜਾਂਦਾ 5-6 ਤਰੀਕ ਦੇ ਉੱਤੇ ਜਾਂ ਇੰਗੇਜਮੈਂਟ ਹੋ ਜਾਂਦਾ ਰਿੰਗ ਸੈਰੇਮਨੀ ਹੋ ਜਾਂਦਾ ਤੁਹਾਡਾ ਵਿਆਹ ਹੋ ਜਾਂਦਾ ਮਈ 12 ਦੇ ਉੱਤੇ ਤੁਸੀਂ ਇਕੱਠੇ ਰਹਿੰਦੇ ਹੋ ਮਈ 22 ਤੱਕ ਤੇ ਫਿਰ ਤੁਸੀਂ ਸਪਾਂਸਰਸ਼ਿਪ ਕਰਦੇ ਹੋ ਤੇ ਸਾਲ ਬਾਅਦ ਤੁਸੀਂ ਮਿਲਦੇ ਨੇ ਇੱਕ ਦੂਜੇ ਨੂੰ ਤੇ ਫਿਰ ਉਹ ਆ ਜਾਂਦੇ ਆ ਹੁਣ ਕਈ ਵਾਰੀ ਮੈਂ ਐਂਡੀ ਤੇ ਆਪਾਂ ਕਈ ਵਾਰੀ ਆਪਾਂ ਪ੍ਰੈਜੈਂਟੇਸ਼ਨ ਸੈਮੀਨਾਰ ਕਰਦੇ ਆ ਆਪਾਂ ਜਦੋਂ ਆਪਾਂ ਘਰ ਖਰੀਦਦੇ ਆ ਜਦੋਂ ਆਪਾਂ ਮੌਰਗੇਜ ਲੈਂਦੇ ਆ ਆਪਾਂ ਕਿੰਨੀ ਵਾਰੀ ਦੇਖਦੇ ਆ ਵੀ ਇਹ ਇੱਕ ਪਾਈ 0.25% ਇੰਟਰਸਟ ਰੇਟ ਉੱਤੇ ਆਪਾਂ ਮਰ ਜਾਂਦੇ ਆ ਸਮਝ ਲਓ ਜਦੋਂ ਆਪਾਂ ਗੈਸ ਭਰਦੇ ਆ ਜਦੋਂ ਆਪਾਂ ਕਾਰ ਖਰੀਦਦੇ ਆ ਆਪਾਂ ਘੱਟੋ ਘੱਟ ਟੈਸਟ ਡਰਾਈਵ ਲੈ ਲੈਂਦੇ ਜੋ ਮਰਜੀ ਬਟ ਅਸੀਂ ਬਹੁਤ ਘੱਟ ਡਿਊ ਡਿਲੀਜੈਂਸ ਕਰਦੇ ਆ ਜਦੋਂ ਆਪਾਂ ਵਿਆਹ ਕਰਦੇ ਤੇ ਫਿਰ ਬਾਅਦ ਵਿੱਚ ਜਦੋਂ ਕਹਿੰਦੇ ਵੀ ਇਹ ਛੱਡ ਗਈ ਫਿਰ ਤੁਸੀਂ ਕੀ ਕੀਤਾ ਤੁਹਾਡਾ ਤੁਸੀਂ ਡਿਊ ਡਿਲੀਜੈਂਸ ਕੀਤਾ ਕਿ ਨਹੀਂ ਕੀਤਾ I can tell you one story we're the authors of our own misfortunes ਹਾਂਜੀ ਬਿਲਕੁਲ I had a case once ਕਿ ਜੱਜ ਗੋਰਾ ਸੀਗਾ ਤੇ ਫੈਕਟਸ ਦੇ ਵਿੱਚ ਨਿਕਲਿਆ ਕਿ ਬੰਦਾ ਕੈਨੇਡਾ ਸੀਗਾ ਜਿਹੜੀ ਉਹਦੀ ਵਾਈਫ ਸੀਗੀ ਉਹ ਪਹਿਲਾਂ ਆਸਟ੍ਰੇਲੀਆ ਰਹਿੰਦੀ ਸੀਗੀ ਉਹਨੇ ਐਡਵਰਟਾਈਜ਼ਮੈਂਟ ਪਾਤੀ ਆਪਣੇ ਪੇਪਰ ਦੇ ਵਿੱਚ ਪੰਜਾਬੀ ਟਾਈਮਸ ਜਿਹੜਾ ਜਲੰਧਰ ਹੁੰਦਾ ਉਹਨਾਂ ਨੇ ਦੇਖ ਲਿਆ ਬ੍ਰਦਰਾਂ ਨੇ ਗੱਲ ਕਰ ਲਈ ਕਿ ਇਹਨਾਂ ਦਾ ਰਿਸ਼ਤਾ ਕਰ ਲਿਆ 72 ਆਵਰਸ ਦੇ ਵਿੱਚ ਦੋਨੋਂ ਇੱਕ ਆਸਟ੍ਰੇਲੀਆ ਤੋਂ ਇੱਕ ਕੈਨੇਡਾ ਤੋਂ ਇੰਡੀਆ ਪਹੁੰਚੇ ਵਿਆਹ ਕਰ ਲਿਆ ਰਾਈਟ ਸੋ ਉਹਨਾਂ ਦਾ ਫਿਰ ਬਣਿਆ ਨਹੀਂ ਤੇ ਜਦੋਂ ਅਸੀਂ ਕੋਰਟ ਨੂੰ ਫਿਰ ਦੋਨੋਂ ਕੈਨੇਡਾ ਆ ਗਏ ਜਦੋਂ ਅਲੱਗ ਹੋਏ ਜਦੋਂ ਮੈਂ ਜੱਜ ਨੂੰ ਐਕਸਪਲੇਨ ਕਰਦਾ ਸੀਗਾ ਰਿਸ਼ਤਾ ਕਿਵੇਂ ਹੋਇਆ ਉਹ ਕਹਿੰਦਾ just let me understand one thing ਕਹਿੰਦਾ one's in Canada one's in Australia 72 hours later they meet in India and they get married 2 days later ਤੇ ਮੈਨੂੰ ਕਹਿੰਦਾ Mr. Hare what are the odds of that working right so ਜਦੋਂ ਰਾਜ ਕਹਿੰਦਾ ਕਿ we set these things up to happen and we still do it in this country there's a trend now in this country ਕਿ ਹੁਣ ਇੰਡੀਆ ਬਿਆਨ ਕਰਨ ਬਹੁਤ ਘੱਟ ਜਾਂਦੇ ਹੁਣ ਲੋਕ ਅੱਗੇ ਨਾਲੋਂ ਬਹੁਤ ਲੋਕ ਅੱਗੇ ਜਾਂਦੇ ਸੀ but now there's a lot less people going and that's due to ਦੋਨੋਂ ਤਰ੍ਹਾਂ ਹੀ ਹੁੰਦੀ ਆ I'm sure you get it in Canada too some people here ਜਿਨ੍ਹਾਂ ਦੇ ਬੱਚੇ ਕਹਿਣੇ 'ਚ ਨਹੀਂ ਹੁੰਦੇ ਨਸ਼ਿਆਂ ਨੂੰ addicted ਹੁੰਦੇ ਆ they're not mentally well or they're ill ਹੈ ਨਾ the ਮਾਪੇ seem to think ਕਿ ਇਹਨੂੰ ਇੰਡੀਆ ਵਿਆਹ ਕੇ ਇਹਨਾਂ ਦਾ ਇਲਾਜ ਹੋ ਜਾਣਾ ਇਹਨਾਂ ਨੇ ਬੰਦਾ ਬਣ ਜਾਣਾ ਕਿਉਰ ਹੋ ਜਾਣਾ when really you think about it ਕਿ ਜਿਹਨੂੰ ਮਾਪੇ ਨਹੀਂ ਕੰਟਰੋਲ ਕਰ ਸਕਦਾ
ਇੰਨੇ ਸਾਲ 'ਚ ਉਹ ਬੇਗਾਨੀ ਧੀ ਨੇ ਕਿੱਦਾਂ ਕੰਟਰੋਲ ਕਰਨਾ sometimes the families in India are duped into it but a lot of the times now we find that they're fine with it, they just want to come here. So it's almost like a contract. It's almost like a contract to do something illegal in effect. It's almost like कि ਆਪਾਂ ਕਹੀਏ ਕਿ ਮੈਂ ਇੱਕ ਫੀਮ ਦੀ ਬੋਰੀ ਦਾ ਲੈਣ ਦਾ ਸੌਦਾ ਕੀਤਾ ਕਿਸੇ ਨਾਲ ਹੈ ਨਾ ਤੇ ਭਾਈ ਮੈਂ ਉਹਨੂੰ ਪੈਸੇ ਦਿੱਤੇ ਤਾਂ ਫੀਮ ਦੀ ਬੋਰੀ ਨਹੀਂ ਦਿੱਤੀ ਮੈਂ ਹੁਣ ਡੀਸੀ ਕੋ ਜਾ ਕੇ ਕੰਪਲੇਂਟ ਕਰਨੀ ਹੈ so when you go to a judge with this sort of stuff the judge thinks hold on what is in effect going on here is shotgun weddings ਹੁਣ ਜਿਹੜੀਆਂ ਹੁੰਦੀਆਂ ਆ ਇਹਨਾਂ ਦੇ ਪਿੱਛੇ ਕੋਈ ਨਾ ਕੋਈ reasons ਹੁੰਦੇ ਆ or someone's trying to hide something or you know do people get duped in honest faith but there's a second order order consequence is that ਅੱਜ ਜਦੋਂ ਤੁਸੀਂ ਕਰਦੇ ਹੋ ਆਹ contract weddings ਜਾਂ ਤੁਸੀਂ ਕਹਿ ਰਹੇ ਹੋ ਵੀ ਮੈਂ ਆਪਦੇ cousin ਜਾਂ second cousin ਜਾਂ ਜੋ ਵੀ ਅਸੀਂ ਕਿਸ ਨੂੰ ਬੁਲਾਈਏ ਇਹਦਾ ਮਤਲਬ ਹੈ ਵੀ genuine marriages ਜਿਹੜੇ that look fake ਉਹ ਇਨਕਾਰ ਹੋ ਜਾਂਦੇ ਆ ਉਹਨੂੰ ਵੀ ਟੇਢੀ ਅੱਖ ਨਾਲ ਦੇਖਦੇ ਉਹ ਵੀ ਟੇਢੀ ਅੱਖ ਨਾਲ ਹੁਣ ਦਿੱਲੀ ਸਭ ਤੋਂ ਜ਼ਿਆਦਾ ਸਭ ਤੋਂ ਵੱਡਾ ਵੀਜ਼ਾ ਆਫਿਸ ਕੈਨੇਡਾ ਤੋਂ ਬਾਹਰ ਸਭ ਤੋਂ ਜ਼ਿਆਦਾ ਮਿਸਰੈਪ੍ਰੈਜ਼ੈਂਟੇਸ਼ਨ ਫਾਈਂਡਿੰਗਸ ਸਭ ਤੋਂ ਜ਼ਿਆਦਾ ਇਨਕਾਰ ਸਭ ਤੋਂ ਜ਼ਿਆਦਾ ਫੇਕ ਡਾਕੂਮੈਂਟਸ ਉੱਥੇ ਹੁੰਦੇ ਇੰਡੀਆ ਦੇ ਵਿੱਚ ਸੋ ਅਸੀਂ ਵੀ ਆਪਣੇ ਆਪ ਦੇ ਥੋੜ੍ਹਾ ਜਿਹਾ ਵੀ ਆਰ ਦੀ ਆਥਰਸ ਆਫ ਆਰ ਓਨ ਮਿਸਫੋਰਚੂਨ ਆਪਾਂ ਆਪਣੇ ਆਪ ਆਪਣੇ ਪੈਰ ਦੇ 'ਚ ਆਪਾਂ ਕੁਲਹਾੜੀ ਮਾਰਦੇ ਹਾਂ ਅਤੇ ਫਿਰ ਬਾਅਦ ਵਿੱਚ ਆਪਾਂ ਕਹਿੰਦੇ ਵੀ ਇਮੀਗ੍ਰੇਸ਼ਨ ਕੈਨੇਡਾ ਫੇਅਰ ਨਹੀਂ ਹੈਗਾ ਜਾਂ ਸਹੀ ਨਹੀਂ ਦੇਖਿਆ ਮੇਰੀ ਕੇਸ ਨੂੰ ਆਈ ਆਲਵੇਜ਼ ਹੁਣ ਜਿਹੜਾ ਵੀ ਕੋਈ ਮੈਨੂੰ ਇੰਡੀਆ ਤੋਂ ਪੁੱਛਦਾ ਕਿ ਭਾਜੀ ਕਿਹੜੇ ਮੁਲਕ ਜਾਵਾਂ ਕਿੱਥੇ ਸੈੱਟ ਹੋਵਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਤੂੰ ਕੈਨੇਡਾ ਜਾ ਇਸ ਇਮੀਗ੍ਰੇਸ਼ਨ ਫਰੈਂਡਲੀ PR ਤੇਰੀ ਹੋ ਜਾਣੀ 3-4 ਸਾਲਾਂ 'ਚ ਪੋਟੈਂਸ਼ਲੀ ਇੱਥੇ ਇੰਗਲੈਂਡ ਤਾਂ ਆਪਾਂ 10 ਸਾਲ ਤੋਂ ਜ਼ਿਆਦਾ ਜਿਹੜੇ ਬੰਦੇ ਕੱਚੇ ਰਹਿ ਰਹੇ ਆ ਕੱਚੇ I mean without status without a visa without anything they're armed they're in their thousands maybe hundreds of thousands right so if I said to you ਮੈਨੂੰ ਕੈਨੇਡਾ 'ਚ ਕੋਈ ਬੰਦਾ ਦਿਖਾ ਜੋ 10 ਸਾਲ ਲਈ ਕੱਚਾ ਰਹਿ ਰਿਹਾ I don't think I'd find one you couldn't ਮੈਂ ਇੱਕ ਵਾਰੀ ਮੈਂ ਕੀਤਾ ਸੀਗਾ ਕੇਸ ਬੰਦਾ 20-25 ਸਾਲ ਕੱਚਾ ਸੀਗਾ ਉਹ ਭੁਲੇਖੇ ਨਾਲ ਰਹਿ ਗਿਆ ਹੁਣ ਕੈਨੇਡਾ ਦੇ ਵਿੱਚ It wasn't on purpose. The government would probably send him a letter saying, "What did you 4 ਸਾਲ ਬਾਅਦ ਨਹੀਂ ਉਹਦਾ ਵਿਆਹ ਤਾਂ 10-15 ਸਾਲ ਪਹਿਲਾਂ ਹੋਈ ਸੀ ਮੈਂ ਕਿਹਾ ਇਹ ਅਰਜੀ ਤਾਂ ਤੁਸੀਂ 10-15 ਸਾਲ ਪਹਿਲਾਂ ਲਾ ਸਕਦੇ ਸੀਗੇ ਤੁਹਾਨੂੰ ਕੋਈ ਲੋੜ ਨਹੀਂ ਸੀਗੀ 25 ਸਾਲ ਰਹਿਣ ਵਾਸਤੇ ਇਲੀਗਲ and ਉਹਨੂੰ ਪਤਾ ਹੀ ਨਹੀਂ ਸੀ so that was just through the fact that he was ignorant right? But it's not the Canadians' policy to make people illegal or any Canadian government welcoming It's welcoming to immigrants. ਤੁਸੀਂ ਤਾਂ ਕਹਿੰਦੇ ਕਿ ਆਪਾਂ ਜਿੰਨੇ ਪੱਕੇ ਬੰਦੇ ਕਰੀਏ ਕੈਨੇਡਾ 'ਚ it's Canada is one of the jurisdictions ਤੁਸੀਂ ਕਹਿ ਸਕਦੇ ਆ ਕਿ ਜੇ ਤੁਸੀਂ ਮਿਹਨਤ ਕਰੋ ਤੁਹਾਨੂੰ ਉਹਦਾ ਫਲ ਤੁਹਾਨੂੰ ਮਿਲਦਾ right and so our parents are immigrant success stories but ਆਪਣੇ ਬਾਅਦ ਵੀ when you see people when ਜਿੱਥੋਂ that are that we see now that came after ਕਿ ਉਹਨਾਂ ਦੀ ਵੀ they have had very much success because Canada is fair very fair to immigrants What sort of jobs do ਕਿਹੜੇ businesses ਸਾਡੇ ਆਪਣੇ ਬੰਦੇ ਕਰਦੇ ਉੱਥੇ I saw a lot of people ਕੋ farms ਸੀਗੇ so blueberry farming ਮੇਰੇ ਖਿਆਲ ਕਾਫੀ ਕਰਦੇ blueberry farming is the multi-millionaires they're sort of unpard I think it's called Shatut or something like that blueberries but ਉਹਦੀ farming ਕਰਕੇ millionaire ਬਣ ਗਏ trucking but those are ਜਿਹੜੇ ਪੁਰਾਣੇ ਦੇ ਆਏ right but trucking as well trucking look I have lots of clients ਜਿਹੜੇ ਹੁਣ ਆਇਆ 10 ਸਾਲ ਉਹ ਲਾਇਸੈਂਸ ਲੈ ਲੈਂਦੇ ਪਹਿਲਾਂ ਕਿਸੇ ਕੰਪਨੀ ਨਾਲ ਕੰਮ ਕਰਦੇ ਆ ਫਿਰ ਉਹ ਆਪੇ ਆਪ ਦੇ ਟਰੱਕ ਲੈ ਕੇ ਆਪ ਦੀ ਕੰਪਨੀ ਸ਼ੁਰੂ ਕਰਦੇ ਆ so lots of entrepreneurs there ਪਰ ਕਾਫੀ ਇਨਕਾਰ ਹੋ ਰਿਹਾ ਵਰਕ ਪਰਮਿਟ ਉੱਤੇ ਸ਼ਾਇਦ ਤੁਹਾਡੇ ਜੋ ਵੀ ਦੇਖ ਰਹੇ ਉਹਨਾਂ ਨੂੰ ਨਹੀਂ ਪਤਾ ਵੀ ਇੱਕ ਟ੍ਰੈਜੇਡੀ ਹੋ ਗਈ ਸੀ ਕੁਝ ਸਾਲ ਪਹਿਲਾਂ ਸਸਕੈਚੁਅਨ ਵਿੱਚ ਇੱਕ ਆਪਣਾ ਬੰਦਾ ਸੀਗਾ ਜਸਕੀਰਤ ਸਿੰਘ ਸਿੱਧੂ ਉਹ ਟਰੱਕ ਟਰਾਲਾ ਚਲਾ ਰਿਹਾ ਸੀਗਾ ਤੇ ਇੰਟਰਸੈਕਸ਼ਨ ਦੇ ਉੱਤੇ ਉਹ ਸ਼ਾਇਦ ਕੁਝ ਲਮਹੇ ਦਾ ਲਾਪਰਵਾਹੀ ਤੇ ਇੱਕ ਬੱਸ ਸੀਗੀ ਹਾਕੀ ਪਲੇਅਰਸ ਦੇ ਉਹ 16 ਹਾਕੀ ਪਲੇਅਰ ਮਰ ਗਏ ਉਹ ਇੰਟਰਸੈਕਸ਼ਨ ਦੇ ਤੇ ਪੂਰਾ ਦੇਸ਼ ਕਿਉਂਕਿ ਉਹ ਹਾਕੀ ਪਲੇਅਰ ਜਿਵੇਂ ਤੁਹਾਡਾ ਇੱਥੇ ਫੁੱਟਬਾਲ ਨਹੀਂ 15 ਸਾਲ ਦੇ ਸੀਗੇ 15-17 ਸਾਲ ਦੇ ਬੱਚੇ ਸੀਗੇ ਸੋ ਇਸ ਕਰਕੇ ਇਸ ਤੋਂ ਬਾਅਦ ਟਰੱਕ ਡਰਾਈਵਰਸ ਦੇ ਕਾਫੀ ਇਨਕਾਰ ਹੋਣ ਲੱਗ ਗਏ ਕਿਉਂਕਿ ਹੁਣ ਵੀਜ਼ਾ ਆਫਿਸਰਸ ਕਹਿ ਰਹੇ ਵੀ ਇਹ ਹਾਲਾਂਕਿ ਉਹ ਜਿਹੜੇ ਟਰੱਕ ਡਰਾਈਵਰ ਸੀਗੇ ਉਹ ਟਰੱਕ ਡਰਾਈਵਰ ਦੇ ਜ਼ਰੀਏ ਨਹੀਂ ਆਇਆ ਸੀਗਾ ਉਹ ਆਇਆ ਸੀਗਾ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਤੇ ਫਿਰ ਟਰੱਕ ਡਰਾਈਵਰ ਬਣਿਆ ਤੇ ਉਹਨਾਂ ਨੂੰ ਟ੍ਰੇਨਿੰਗ ਚੰਗੀ ਤਰ੍ਹਾਂ ਨਹੀਂ ਮਿਲਦੀ 30 ਘੰਟੇ ਬਾਅਦ ਤੁਸੀਂ 60-70 ਹਜ਼ਾਰ ਪਾਉਂਡ ਦਾ ਤੁਸੀਂ ਟਰੱਕ ਟਰਾਲਰ ਤੁਸੀਂ ਚਲਾ ਸਕਦੇ ਹੋ ਸੋ ਇਹ ਕੁਝ ਖਾਮੀਅਤ ਸੀਗੀ ਪਰ ਹੁਣ ਅਸੀਂ ਦੇਖ ਰਹੇ ਹਾਂ ਵੀ What happened to him? ਉਹਨੂੰ ਜੇਲ੍ਹ ਹੋਈ ਫਿਰ
ਜੇਲ ਉਹ ਹੀ ਪਲੈਡ ਗਿਲਟੀ ਕਾਫੀ ਨੇਕ ਬੰਦਾ ਸੀਗਾ ਤੇ ਕਾਫੀ ਉਹਨੇ ਅਹਿਸਾਸ ਕੀਤਾ ਵੀ ਮੇਰੀ ਗਲਤੀ ਸੀਗੀ ਤੇ ਆਪਦੀ ਗਲਤੀ ਦਾ ਕਬੂਲ ਕੀਤਾ ਉਹਨੂੰ 8 ਸਾਲ ਦੀ ਸਜ਼ਾ ਮਿਲੀ ਓ ਮਾਈ ਗॉड ਤੇ ਹੁਣ ਉਹਦੀ ਡਿਪੋਰਟੇਸ਼ਨ ਦੀ ਹੁਣ ਪਹਿਲੀ ਕਦਮ ਲੱਗ ਰਿਹਾ ਤੇ ਉਹਦੀ ਵਾਈਫ ਹੁਣ PR ਜਾਂ ਸਿਟੀਜ਼ਨ ਹੈਗੀ ਆ ਤੇ ਵੈਰੀ ਵੈਰੀ ਟ੍ਰੈਜਿਕ ਸਿਚੁਏਸ਼ਨ ਸੋ ਹੁਣ ਵੀ ਅਗੇਨ ਇੱਕ ਕੇਸ ਦੇ ਨਾਲ ਕਾਫੀ ਹੋਰ ਕੇਸਾਂ ਦੇ ਉੱਤੇ ਈਵਨ ਜਿਹੜੇ ਅਸਰ ਹੋਊਗਾ ਜਿਹੜੇ ਨਿਆਣੇ ਦੇ ਪੇਰੈਂਟਸ ਜਿਨ੍ਹਾਂ ਦੇ ਡੈਥ ਹੋਇਆ ਉਹਨਾਂ ਦੇ ਪੇਰੈਂਟਸ ਵੀ ਕਹਿੰਦੇ ਇਹਨੂੰ ਰਹਿਣ ਦੇ ਦਿਓ ਇੱਥੇ ਕੁਝ ਕਹਿ ਰਿਹਾ ਕੁਝ ਨਹੀਂ ਕਹਿ ਰਹੇ ਪਰ ਇਟਸ ਅ ਵੈਰੀ ਸੈਡ ਕੇਸ ਕਿਉਂਕਿ ਸਜ਼ਾ 2 ਸਾਲ ਤੋਂ ਜ਼ਿਆਦਾ 6 ਮਹੀਨੇ ਤੋਂ ਜ਼ਿਆਦਾ ਜੇਲ੍ਹ ਆ ਫਿਰ ਤਾਂ ਰਹਿਣ ਦੀ ਇਜਾਜ਼ਤ ਮੁਸ਼ਕਿਲ ਆ ਤੁਹਾਡੇ ਤੇ ਟਰੱਕ ਡਰਾਈਵਰਾਂ ਨੂੰ ਉੱਥੇ ਵਰਕ ਪਰਮਿਟ ਮਿਲਦੇ ਆ ਹਾਂਜੀ ਸਾਡੇ ਤੇ ਟਰੱਕ ਡਰਾਈਵਰ ਵਰਕ ਪਰਮਿਟ ਕੈਟੇਗਰੀ 'ਚ ਹੈ ਨਹੀਂ ਹਲੇ ਇੰਨੀ ਸ਼ੋਰਟੇਜ ਹੈ ਸਾਡੇ ਕੋਲ ਵੀ ਸ਼ੋਰਟੇਜ ਆ right so there's you got a shortage of truck drivers but at least your government recognizes we have a shortage and we need work permits here truck drivers don't come under skilled workers ਉੱਥੇ ਵੀ ਸਕਿਲਡ ਵਰਕਰ ਦੇ ਨਹੀਂ ਆਉਂਦੇ ਪਰ ਆਸ ਦੇ ਵਰਕ ਪਰਮਿਟ ਉੱਤੇ ਤੇ ਕੁਝ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਜ਼ਰੀਏ ਉਹ PR ਬਣ ਸਕਦੇ ਆ ਰਾਈਟ ਸੋ ਮੈਂ ਇੱਕ ਚੀਜ਼ ਦੇਖੀ ਤੁਹਾਡੀ ਹੈ ਨਾ ਕਿ ਤੁਹਾਡੇ ਏਰੀਆ ਦੇ ਮੁਤਾਬਕ ਕਾਨੂੰਨ ਬਦਲਦਾ ਹੈ ਨਾ ਸੋ ਤੁਹਾਡੇ ਸਟੇਟਾਂ ਦੇ ਮੁਤਾਬਕ ਕਾਨੂੰਨ ਬਦਲਦਾ ਕਿਉਂ ਬਹੁਤ ਲੋਕ ਕਿਉਂ ਜਦੋਂ ਵੀਜ਼ੇ ਲਾਉਣੇ ਸੀਗੇ ਕੁਝ ਲੋਕ ਕਹਿੰਦੇ ਸੀ ਭਾਜੀ ਆਪਾਂ ਉਹ ਮੈਨੀਟੋਬਾ ਚਲ ਜਾਂਦੇ ਆ ਐਂਡ ਸਾਡਾ ਤਾਂ ਇੱਕੋ ਹੀ ਲਾਅ ਆ for the UK. It doesn't matter where you live in the UK. Law, immigration, that ekko ya. But you've got different laws for different areas, all right, or different programs or different schemes. ਹਾਂਜੀ ਇੱਕ ਤੇ immigration ਜਿਹੜਾ immigration ਕਾਨੂੰਨ ਆ ਉਹ federally ਆ. Right. So federal ਮਤਲਬ ਕਿ all ਹਾਂਜੀ all Canada ਇੱਕ ਕਾਨੂੰਨ ਆ ਪਰ ਜਿਹੜਾ ਹਰ ਸੂਬਾ ਕੋਲੇ ਕੁਝ ਸੀਟਾਂ ਉਹਨਾਂ ਨੇ ਰਿਜ਼ਰਵ ਕੀਤੇ ਕੋਟਾ ਲੱਗ ਉਹ ਵੀ BC ਕੋਲੇ 8000 9000 ਅਲਬਰਟਾ ਕੋਲੇ 8000 ਸਸਕੈਚੁਅਨ ਕੋਲੇ 6000 ਮੈਨੀਟੋਬਾ ਕੋਲੇ 7000 ontario ਕੋਲੇ 12000 ਸੋ ਹਰ ਸੂਬਾ ਕੋਲੇ ਕੁਝ ਕਿਉਂਕਿ ਅਸੀਂ ਚਾਹੁੰਦੇ ਹਾਂ 4 ਲੱਖ 4.5 ਲੱਖ ਇਮੀਗ੍ਰੈਂਟ ਹਰ ਸਾਲ ਯਾਨੀ ਕੈਨੇਡਾ ਚਾਹੁੰਦਾ ਹੈ ਕਿ 4.5 ਲੱਖ ਇਮੀਗ੍ਰੈਂਟ ਵੀ 4 ਲੱਖ ਤੋਂ ਘੱਟ ਨਾ ਹੋਵੇ 4 ਲੱਖ ਤੋਂ ਘੱਟ ਨਾ ਹੋਵੇ ਹਰ ਸਾਲ ਆਵੇ ਉੱਥੇ ਤਾਂ ਬਸੇ ਹਾਂਜੀ Oh my God! Yeah. Has anyone told Punjab? It looks like a couple got there first. Yeah, it's so ਜਦੋਂ ਆਪਾਂ like ਜਿਹੜੇ ਕਾਨੂੰਨ ਹੈਗੇ ਆ ਕਈ ਹੈਗੇ ਜਿਹੜੇ ਫੈਡਰਲ ਹੁੰਦੇ ਜਿਹੜੇ ਸਾਰੇ ਕੈਨੇਡਾ ਨੂੰ ਅਪਲਾਈ ਕਰਦੇ ਪਰ ਜਿਹੜੇ ਪ੍ਰੋਵਿੰਸ ਹੁੰਦੇ ਆ ਬ੍ਰਿਟਿਸ਼ ਕੋਲੰਬੀਆ ਅਲਬਰਟਾ ontario ਉਹਨਾਂ ਦੇ ਆਪ ਦੇ ਵੀ ਕਾਨੂੰਨ ਹੁੰਦੇ ਆ ਜਿਹੜੇ they operate separately. ਉਹਨਾਂ ਡਿਸਕ੍ਰਿਸ਼ਨ ਹੁੰਦੀ ਕਿ ਆਪਾਂ ਕਿਹੜੇ ਬੰਦੇ ਉਹ ਦਰਖਾਸਤ ਕਰਦੇ ਆ ਵੀ ਅਸੀਂ ਇਹ ਬੰਦੇ ਨੂੰ ਆਪਾਂ ਪਿਕ ਕੀਤਾ ਵੀ ਇਹਦੇ ਕੋਲੇ ਫੈਮਿਲੀ ਹੈਗੀ ਆ ਮੈਨੀਟੋਬਾ ਦੇ ਫੈਮਿਲੀ ਹੈਗੀ ਆ ਇਹ ਬਿਜ਼ਨਸ ਇੱਥੇ ਖਰੀਦਣਾ ਚਾਹੁੰਦਾ ਜਾਂ ਇੱਥੇ ਕੰਮ ਕਰ ਰਿਹਾ ਤੇ ਫਿਰ ਉਹ ਕਹਿੰਦੇ ਵੀ ਅਸੀਂ ਇਹਨੂੰ ਲੈਟਰ ਆਪਾਂ ਇਹ ਨੋਮੀਨੇਸ਼ਨ ਕਰਦੇ ਇਹਨੂੰ ਨੋਮੀਨੇਟ ਕਰਦੇ ਆ ਉਹ ਨੋਮੀਨੇਸ਼ਨ ਨਾਲ ਫਿਰ ਫੈਡਰਲ ਗਵਰਨਮੈਂਟ ਸਰਕਾਰ ਕਹਿੰਦੀ ਵੀ ਠੀਕ ਹੈ ਇਹ ਸਾਰੇ ਨਿਯਮ ਤੇ ਫਿਰ ਫੈਡਰਲ ਗਵਰਨਮੈਂਟ ਕੀ ਟਰਾਈ ਕਰਦੀ ਹੈ ਜਿੱਥੇ ਆਬਾਦੀ ਘੱਟ ਹੁੰਦੀ ਆ ਉੱਥੇ ਉਹਨਾਂ ਨੂੰ ਪੁਸ਼ ਕਰਦੀ ਹੈ ਕਿ ਤੁਸੀਂ ਇੱਧਰ ਜਾਓ ਤੇ ਅਸੀਂ ਠੰਡ ਚ ਮਰੋ ਪਰ ਜਿਵੇਂ ਸਸਕੈਚੁਅਨ ਮੈਨੀਟੋਬਾ ਕੁਬੈਕ ਦੀ ਪਾਪੂਲੇਸ਼ਨ ਕਾਫੀ ਹੈਗੀ ਪਰ ਦੋਸ ਪ੍ਰੋਵਿੰਸਸ ਉਹ ਟਰਾਈ ਕਰਦੇ ਕਿ ਆਪਾਂ ਇਹਨਾਂ ਦੀ ਪਾਪੂਲੇਸ਼ਨ ਥੋੜੀ ਜਿਹੀ ਵਧਾਈਏ What's the one up the top ਜਿੱਥੇ ਠੰਡ ਹੁੰਦੀ ਹੈ Winnipeg ਤੋਂ ਬਾਹਰ ਸੋ ਡੈਡ ਮੇਰੇ ਫਾਦਰ ਨੇ ਫੋਨ ਕੀਤਾ ਮੈਨੂੰ ਕਹਿੰਦੇ ਵੀ ਰਾਜ ਫੋਨ ਆਇਆ ਇੰਡੀਆ ਤੋਂ ਤੇ ਉਹ ਕਹਿੰਦੇ ਆ ਵੀ ਕੋਈ ਨਵਾਂ ਪ੍ਰੋਗਰਾਮ ਆ ਵੀ 1.5 ਲੱਖ ਤੁਸੀਂ ਕੈਨੇਡਾ ਨੂੰ ਦਿਓ ਤੇ ਤੁਹਾਨੂੰ ਪਾਸਪੋਰਟ ਮਿਲ ਜੂਗਾ I heard this and I'm like dad ਮੇਰੀ ਗੱਲ ਸੁਣੋ ਤੁਸੀਂ ਵੀ ਇੱਥੇ ਆਏ ਹੋ 50 ਸਾਲ ਪਹਿਲਾਂ ਜੇ ਇੰਨਾ ਸੌਖਾ ਹੁੰਦਾ ਜੇ $1.5 ਲੱਖ ਦੇ ਨਾਲ ਪਾਸਪੋਰਟ ਮਿਲਦਾ ਫਿਰ ਘੱਟੋ ਘੱਟ ਅੱਧਾ ਪੰਜਾਬ ਇੱਥੇ ਹੁੰਦਾ ਤੇ ਮੈਂ ਮਲਟੀ ਮਿਲੀਅਨਰ ਹੁੰਦਾ I'm like dad ਥੋੜਾ ਜਿਹਾ ਤਾਂ ਸੋਚੋ ਵੀ ਇੰਨਾ ਸੌਖਾ ਤਾਂ ਨਹੀਂ ਹੋ ਸਕਦਾ ਸੋ ਜੇ ਕਿਸੇ ਨੇ ਕੈਨੇਡਾ ਹੁਣ ਜਾਣਾ ਹੋਵੇ ਜੇ ਮੇਰੇ ਵਰਗੇ ਨੇ ਹੁਣ ਕੈਨੇਡਾ ਜਾਣਾ ਹੋਵੇ ਤਾਂ ਆਪਾਂ 4 ਪੈਸੇ ਕਮਾਏ ਹੋ ਕਿੰਨਾ ਕਮਾਲ ਲੱਗਦਾ to get into Canada if I wanted to say and where could I go where do you want to live so is it depend on that so ਜੇ ਮੈਂ ਵੈਨਕੂਵਰ ਰਹਿਣਾ what's the cost of living ਹੈਗੀ ਆ ਨਹੀਂ how much would I need to invest ਵੈਨਕੂਵਰ ਦੇ ਚੋਂ ਨਹੀਂ ਚਾਹੁੰਦੇ ਕੋਈ ਇਨਵੈਸਟਰਸ ਕਿਉਂਕਿ ਉੱਥੇ ਬਥੇਰੇ ਲੋਕ ਚਾਹੁੰਦੇ ਆ ਵੈਨਕੂਵਰ ਰਹਿਣ ਵਾਸਤੇ ਤੁਹਾਨੂੰ ਆਪਦਾ ਪੈਸਾ ਇਨਵੈਸਟ ਕਰਨਾ ਹੋਊਗਾ ਵੈਨਕੂਵਰ ਤੋਂ ਬਾਹਰ ਜਿੱਥੇ ਅਸੀਂ ਟੋਰਾਂਟੋ ਕੋ ਨਹੀਂ ਚਾਹੁੰਦੇ ਟੋਰਾਂਟੋ ਵੀ ਥੋੜਾ ਮੁਸ਼ਕਿਲ ਆ ਤੁਹਾਨੂੰ ਚਲੋ ਮੈਂ ਕੈਲਗਰੀ ਆਉਣਾ ਹੋਵੇ ਫਿਰ even there ਉਹ ਚਾਹੁੰਦੇ ਯਾਰ ਕਿਤੇ ਤਾਂ ਸਹਿੰਦੇ ਹੋ ਇਸ ਤੋਂ ਸਾਰੇ ਬੰਦ ਕਰ ਦਿੱਤੇ ਆਪਾਂ ਬਾਤ ਕਰਨੇ ਅਮਰੀਕਾ ਕੈਨੇਡਾ ਖੁੱਲਾ ਆ ਜੀ ਮੈਨੀਟੋਬਾ ਤੁਹਾਨੂੰ ਜਾਂ ਸਸਕੈਚੁਅਨ ਠੰਡ ਚ ਮੈਨੂੰ ਜ਼ਰੂਰ ਮਾਰਨਾ ਠੰਡ ਤਾਂ every place ਹੈਗੀ ਆ ਤੈਨੂੰ ਪਤਾ ਹੀ ਆ ਤੂੰ ਆਇਆ ਦਸੰਬਰ ਜਨਵਰੀ ਚ ਆਇਆ ਜਿਹੜੇ ਵੀ ਬੰਦੇ 45 ਸਾਲ ਤੋਂ ਬਾਅਦ ਹੈਗੇ ਉਹ ਥੋੜਾ ਮੁਸ਼ਕਿਲ ਹੋਊਗਾ ਕੈਨੇਡਾ ਆਉਣ ਵਾਸਤੇ Oh really? So even if I had say ਮੈਂ 2 million
ਜਾਂ ਮਿਲੀਅਨ ਪਾਉਂਡ ਲਾਉਣ ਨੂੰ ਤਿਆਰ ਆ I can't get into Canada ਨਹੀਂ ਕੁਛ ਨਾ ਕੁਛ ਤਾਂ ਆਪਾਂ can but you'd send me ਜਿੱਥੇ ਠੰਡ ਆ ਨਹੀਂ ਕੁਛ ਨਾ ਕੁਛ ਜੁਗਾੜ ਆਪਾਂ ਕਰ ਲਾਂਗੇ ਵੱਡਾ ਬੰਦਾ ਸੋਚੋ yeah not necessarily but ਉਹ ਚਾਹੁੰਦੇ ਆ ਕਿ ਜਿੱਥੇ population ਘੱਟ ਹੈਗੀ ਜਿੱਥੇ province ਦੇ ਵਿੱਚ ਘੱਟ ਹੈਗੀ population ਉੱਥੇ ਸੌਖਾ Okay, so ਜੇ ਤੁਸੀਂ ਦੂਰ ਜਾਣਾ ਜਾਂ ਐਜਿਸ ਤੇ ਜਾਣਾ ਕੈਨੇਡਾ ਜਿੱਥੇ ਜ਼ਿਆਦਾ ਬੰਦੇ ਹੈ ਨਹੀਂ ਤਾਂ ਉੱਥੇ ਥੋੜੇ ਸੌਖਾ ਤੁਹਾਨੂੰ PR ਮਿਲ ਜਾਣਗੇ opportunities ਜ਼ਿਆਦਾ ਹੈ ਤੁਸੀਂ ਪੰਗਲ ਸਾਹਿਬ ਤੁਸੀਂ ਵਿਆਹ ਕਰਕੇ ਵੀ ਆ ਸਕਦੇ ਹੋ ਹਾਂ ਪਹਿਲਾਂ ਮੈਨੂੰ ਆਪਣੀ ਬੋਟੀ ਨੂੰ ਪੁੱਛ ਲਿਆ ਮੈਂ ਤਾਂ ਤਿਆਰ ਰਹਿਣਾ ਹੀ ਆ ਜੀ ਰਜਵਿੰਦਰ ਕੌਰ ਨਾ ਮਾਈਂਡ ਕਰੇ ਬਾਕੀ ਤਾਂ ਠੀਕ ਹੀ ਹੈ ਉਹ ਆਸ਼ੀਰਵਾਦ ਦੇ ਦੇਵੇ ਕਿ ਚੱਲ ਮੇਰਾ ਸ਼ੇਰ ਵਿਆਹ ਕਰਕੇ ਆਸ਼ੀਰਵਾਦ ਆਪਾਂ ਤਾਂ ਪਹਿਲਾਂ ਹੀ ਕੈਨੇਡੀਅਨ ਕੁੜੀਆਂ ਦੇ ਮਾੜਾ ਮੋਟਾ ਦਰਸ਼ਨ ਕਰ ਲੈਂਦੇ ਜਾਂ ਤਾਂ ਤੁਹਾਨੂੰ ਆਸ਼ੀਰਵਾਦ ਇੰਸਟਾਗ੍ਰਾਮ ਆਹੀ ਕੰਮ ਨਹੀਂ ਰੱਖਿਆ ਜਾਂ ਤਾਂ ਤੁਹਾਨੂੰ ਆਸ਼ੀਰਵਾਦ ਮਿਲੂਗਾ ਜਾਂ ਤਾਂ ਸ਼ਰਾਬ ਡਿਵੋਰਸ ਲਾਇਰ ਹੈ ਸਾਡੇ ਵੀਜ਼ੇ ਲਵਾਉਣ ਵਾਲਾ ਇੱਥੇ ਆ ਡਿਵੋਰਸ ਵਾਲਾ ਇੱਥੇ ਆ ਆਪਾਂ ਸਾਰੇ all in the family ਸਾਰੇ ਕੰਮਾਂ ਦਾ ਲਾ ਇਟਸ ਯੂ نو ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਗਿਆ I first the time around I didn't really like it but every time I go it grows on me so I like the lifestyle there I like the fact that I think maybe with age that comes as well guys khulla dulla and I like the way you get more for your buck there and I just like the whole type of food you get there you know I like the sort of you're not as social as I don't think as the UK so at the UK ਰੌਣਕਾਂ ਜ਼ਿਆਦਾ ਆ as you'll find out tonight and all week ਤੁਸੀਂ ਇੱਥੇ ਆ ਤੁਹਾਨੂੰ ਰੌਣਕਾਂ ਦਿਖਾ ਕੇ ਆਉਣੇ proper but I just get the fact that you know that it grows on you so perhaps people ਜਿਹੜਾ ਪਹਿਲੀ ਵਾਰੀ ਜਾਂਦੇ ਕੈਨੇਡਾ ਜਿਹੜਾ ਇੰਗਲੈਂਡੋਂ ਨਾਲੇ ਉੱਠ ਕੇ ਜਾਂਦਾ ਉਹਨੂੰ perhaps ਨਹੀਂ ਪਹਿਲੀ ਵਾਰੀ ਚੰਗਾ ਲੱਗਦਾ if you go from India directly ਫਿਰ ਤਾਂ ਕੈਨੇਡਾ ਸਵਰਗ ਆ ਤੁਹਾਡੇ ਲਈ so I think from England there's still a little bit of a disparity I just same ਗੱਲ ਮੈਂ ਕਹਾਂਗਾ ਕਿ ਜਿਹੜੀ opportunity ਹੈਗੀ ਆ it's a very equal opportunity ਉੱਥੇ ਜਿਹੜੇ ਤੁਹਾਡੀ skin color ਹੈਗੀ ਆ it doesn't preclude you from opportunity right and so I don't know whether maybe that's still so in UK and the US but Canada ਦੇ ਵਿੱਚ ਮੈਨੂੰ ਲੱਗਦਾ ਘੱਟ ਹੈਗੀ ਆ because of there's been so many good immigrant success stories but Pankaj Sahab remember one thing immigration is a young man's game ਮੇਰੇ ਫਾਦਰ ਸਾਹਿਬ ਕੈਨੇਡਾ ਆਏ ਸੀਗੇ ਜਦੋਂ 28 ਸਾਲ ਦੇ ਸੀਗੇ ਸ਼ਾਇਦ ਇਹਨਾਂ ਦੇ ਫਾਦਰ ਸ਼ਾਇਦ ਉਹਨਾਂ it's a young man's game immigration ਇਹ ਬੜੀ ਮੁਸ਼ਕਿਲ ਆ ਤੁਸੀਂ 35 40 45 ਸਾਲ ਤੇ ਜੇ ਤੁਸੀਂ ਚਾਹੁੰਦੇ ਹੋ ਕਿਉਂਕਿ ਤੁਹਾਨੂੰ ਘੱਟੋ ਘੱਟ 10 ਸਾਲ ਲੱਗਣਗੇ ਤੁਹਾਡੇ to get your feet under you ਤੇ ਫਿਰ ਤਾਂ ਰਿਟਾਇਰਮੈਂਟ ਏਜ ਆ ਜਾਊਗਾ ਫਿਰ ਤਾਂ ਤੁਹਾਡੇ ਸਹੂਲਤਾਂ ਇੱਥੇ ਬਹੁਤ ਜ਼ਿਆਦਾ ਆ ਉੱਥੇ ਕੈਨੇਡਾ ਵਿੱਚ ਤੁਹਾਨੂੰ ਕੰਮ ਕਰਨਾ ਪੈਂਦਾ ਟੈਕਸ ਕਰਨਾ ਪੈਂਦਾ ਜਿਹੜਾ ਪੰਜਾਬ ਤੋਂ ਆਉਂਦਾ ਜਿਹੜਾ 30 let's say 35 ਤੇ ਉਹਨਾਂ ਦੇ ਕੋਈ ਬਿਜ਼ਨਸ ਸੀਗਾ ਉੱਥੇ ਤੇ ਉਹਨਾਂ ਨੇ ਘਰ ਕੋਈ ਕੰਮ ਨਹੀਂ ਕੀਤਾ ਤੇ ਮੁੰਡਾ ਹੋਵੇ ਉਹਨਾਂ ਨੂੰ ਬਹੁਤ ਔਖਾ ਲੱਗਦਾ ਕੈਨੇਡਾ ਆਉਣ ਲਈ okay I can tell you first hand from like he social right that you know I have cousins ਜਿਹੜੇ ਆਇਆ ਤੇ ਉਹ ਕਹਿੰਦੇ ਤੁਸੀਂ ਕਿੰਨੇ ਵਜੇ ਸਵੇਰੇ ਉੱਠਦੇ ਆ 6 ਵਜੇ right so that's the hard part ਕਿ ਜਦੋਂ ਤੁਸੀਂ ਕਹਿੰਦੇ ਜਦੋਂ young person ਹੁੰਦਾ Guys, thank you for coming. Thank you ਕਿ ਤੁਸੀਂ ਆਏ ਆ ਇੰਨੀ ਦੂਰੋਂ. Thank you for coming on the show. ਤੁਸੀਂ ਹੁਣੇ ਪਲੇਨ ਤੋਂ ਉਤਰੇ ਆ. Thank you very much. And ਗਾਹਾਂ ਨੂੰ ਵੀ ਆਉਂਦੇ ਰਹੋਗੇ. Thank you for watching the show. We wish you the best. ਤੁਸੀਂ ਆਪਣੇ ਕੱਪੜੇ ਲੈ ਕੇ ਜਾਓ ਰੋਬ ਵਗੈਰਾ ਉੱਥੇ ਪਾਇਓ ਕੈਨੇਡਾ 'ਚ ਤੇ ਬਾਕੀ ਹੁਣ ਤੁਹਾਨੂੰ ਸਾਊਥ ਹਾਲ ਦਿਖਾਉਂਦੇ ਆ ਤਾਂ ਆਪਾਂ ਫਿਰ ਤੁਹਾਨੂੰ ਮਿਲਦੇ ਆ ਮੈਂ ਤੁਹਾਨੂੰ ਮਿਲੂੰਗਾ ਫਰਾਈਡੇ ਜੀ hope you enjoyed the show ਤੇ ਮੈਂ ਇਹੀ ਕਹੂੰਗਾ thank you for watching and ਮਿਲਦੇ ਆਪਾਂ ਫਰਾਈਡੇ ਸਾਨੂੰ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ All right. Done.